ਵਾਰ ਸੁਣਿਆ ਸੀ ਕਿ ਬੰਦੇ ਨੂੰ ਪੂਰੀ ਫਿਲਮ ਦੀ ਜਿਹੜੀ ਸਕ੍ਰਿਪਟ ਆ ਉਹ ਵੀ ਗੁਰੂ ਨਾਨਕ ਸਾਹਿਬ ਦੇ ਇਤਿਹਾਸ ਦੇ ਉੱਤੇ ਉਹ ਬੰਦੇ ਨੂੰ ਸੁਪਨੇ ਦੇ ਵਿੱਚ ਹੀ ਸੁਣ ਗਈ ਹੋਵੇ। ਸੋ ਅਜਿਹਾ ਸੁਪਨਾ ਮੈਂ ਕਹਿੰਦਾ ਭਵਿੱਖ ਦੇ ਵਿੱਚ ਕਿਸੇ ਨੂੰ ਨਾ ਹੀ ਆਵੇ, ਜਿਹੜੇ ਬੰਦੇ ਨੇ ਸਾਖੀਆਂ ਪੜ੍ਹਨੀਆਂ ਨੇ ਗੁਰੂ ਸਾਹਿਬ ਦਾ ਇਤਿਹਾਸ ਆ, ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਗੁਰਬਾਣੀ ਦੇ ਆਧਾਰ ਦੇ ਉੱਤੇ ਵੀ ਭਗਤ ਰਵਿਦਾਸ ਜੀ ਦੇ ਵੱਲੋਂ, ਮਾਫ਼ ਚਾਹੁੰਦਾ, ਭਾਈ ਗੁਰਦਾਸ ਜੀ ਦੇ ਵੱਲੋਂ ਵੀ ਲਿਖਿਆ ਗਿਆ, ਸੋ ਉਹਨੂੰ ਸੁਣ ਸਕਦੇ ਹੋ। ਪਰ ਖੈਰ, ਆਪਾਂ ਅੱਜ ਦੇ ਵਿਸ਼ੇ ਦੇ ਵੱਲ ਵਧੀਆ ਵਿਸ਼ਾ ਜੀ, ਅੱਜ ਦਾ ਆਪਣਾ ਸੁਪਨੇ। ਸੁਪਨੇ ਤੁਹਾਨੂੰ ਕਿਹੋ ਜਿਹੇ ਆਉਂਦੇ ਨੇ, ਕਿਹੋ ਜਿਹੇ ਅਜੀਬ ਤੁਹਾਨੂੰ ਸੁਪਨੇ ਆਉਂਦੇ ਆ, ਜਾਂ ਕੁਝ ਮਨਦੀਪ ਸਿੰਘ ਜੀ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਸੁਪਨੇ ਆਉਂਦੇ ਹੀ ਨਹੀਂ ਨੇ। ਸੋ ਮੈਂ ਬੜੇ, ਮੈਨੂੰ ਬੰਦੇ ਅਜਿਹੇ ਆ ਮਿਲੇ ਆ ਜਿਹੜੇ ਕਹਿੰਦੇ ਜੀ ਸਾਨੂੰ ਸੁਪਨੇ ਨਹੀਂ ਆਉਂਦੇ, ਅਤੇ ਬਿਨਾਂ, ਮੈਨੂੰ ਲੱਗਦਾ ਸੁਪਨਿਆਂ ਤੋਂ ਬਿਨਾਂ ਕਾਹਦੀ ਨੀਂਦ ਹੋਈ। ਅਤੇ ਪਰ ਉਹਨਾਂ ਦਾ ਲੌਜਿਕ ਇਹ ਹੁੰਦਾ ਕਿ ਜੀ ਸੁਪਨੇ ਜਿਨ੍ਹਾਂ ਨੂੰ ਆਉਂਦੇ ਨੇ, ਸੋ ਉਹਨਾਂ ਨੂੰ ਅਸਲ ਦੇ ਵਿੱਚ ਸਹੀ ਨੀਂਦ ਨਹੀਂ ਆਉਂਦੀ। ਸੋ ਤੁਸੀਂ ਇਸ ਦੇ ਵਿੱਚ ਕਿੱਥੇ ਜੀ ਖੜ੍ਹੇ ਹੋ? 9318-0444 9318-0444 ਇਹਨਾਂ ਨੰਬਰਾਂ ਉੱਤੇ ਕਾਲ ਕਰਕੇ ਤੁਸੀਂ ਵਿਚਾਰਾਂ ਦੀ ਸਾਂਝ ਪਾਉਣੇ। ਮਨਦੀਪ ਸਿੰਘ ਜੀ, ਸ਼ੁਰੂ ਤਾਂ ਮੈਂ ਵੀ ਕਰ ਸਕਦਾ ਗੱਲ, ਪਰ ਮੈਂ ਤੁਹਾਡੇ ਤੋਂ ਸ਼ੁਰੂ ਕਰਦਾ ਕਿ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਪੁੱਛੀ ਕਿ ਤੁਹਾਨੂੰ ਸੁਪਨੇ ਆਉਂਦੇ ਨੇ ਜਾਂ ਆਉਂਦੇ ਨਹੀਂ? ਹਾਂਜੀ ਗੁਰਤੇਜ ਸਿੰਘ ਜੀ, ਸੁਪਨੇ ਆਉਂਦੇ ਨੇ ਪਰ ਹਰ ਰੋਜ਼ ਨਹੀਂ ਆਉਂਦੇ ਹੈਗੇ। ਅੱਛਾ, ਇਹ ਇਹ ਕੀ ਚੱਕਰ ਹੋਇਆ? ਮੈਂ ਤੁਹਾਨੂੰ ਦੱਸਾਂ, ਮੈਨੂੰ ਸੁਪਨੇ ਤੋਂ ਬਿਨਾਂ ਨੀਂਦ ਨਹੀਂ ਆਉਂਦੀ। ਮੈਨੂੰ ਸੁਪਨਾ ਆਊਗਾ ਹੀ ਆਊਗਾ। ਤੁਸੀਂ ਮਿੱਥ ਕੇ ਚੱਲਦੇ ਹੋ ਵੀ ਅੱਜ ਸੁਪਨਾ ਆਉਣਾ ਹੀ ਆ ਤੇ? ਨਹੀਂ, ਮੈਂ ਇਹ ਤਾਂ ਨਹੀਂ ਮਿੱਥਦਾ ਵੀ ਅੱਜ ਕਿਹੜਾ ਸੁਪਨਾ ਲੈਣਾ, ਅੱਜ ਪਹਾੜੀ ਤੇ ਜਾਣਾ ਕਿ? ਕਿਉਂਕਿ ਪਰ ਆਪਣੇ ਪਿੰਡਾਂ 'ਚ ਪਿੰਡਾਂ 'ਚ ਕੀ ਮਤਲਬ ਆਪਣੇ ਆਮ ਲੋਕ ਧਾਰਾ 'ਚ ਕਿਹਾ ਜਾਂ ਕਹਿੰਦੇ ਹੁੰਦੇ ਨਾ ਵੀ ਉਹ ਬੰਦਾ ਜਿਹੜਾ ਤੁਸੀਂ ਸਾਰਾ ਦਿਨ ਸੋਚਦਾ ਰਹਿੰਦਾ ਉਹਦੇ ਬਾਰੇ ਸੁਪਨੇ ਆਉਂਦੇ ਨੇ। ਅੱਛਾ ਜੀ, ਤੇ ਫਿਰ ਇਹ ਹੁਣ ਤੁਸੀਂ ਗੱਲ ਕਿੱਥੇ ਨੂੰ ਖੜੀ ਕਰਦੇ ਹੋ ਫਿਰ ਜਾ ਕੇ ਵੀ ਤੁਸੀਂ ਕੀ ਸੋਚ ਰਹੇ ਰਹਿੰਦੇ ਹੋ? ਅਸਲ ਦੇ ਵਿੱਚ ਮੈਂ ਕੁਝ ਚੀਜ਼ਾਂ ਜਿਹੜੀਆਂ ਸੋਚਦਾ ਉਹਨਾਂ ਬਾਰੇ ਤਾਂ ਸੁਪਨੇ ਨਹੀਂ ਆਉਂਦੇ, ਬੜੇ ਅਜੀਬ ਦੇ ਸੁਪਨੇ। ਜਿਸ ਤਰ੍ਹਾਂ ਮੈਨੂੰ ਲੱਗਿਆ ਕਿ ਅੱਜ ਮੈਂ ਤੁਹਾਡੇ ਨਾਲ ਆ ਕੇ ਵੀ ਗੱਲਬਾਤ ਸਾਂਝੀ ਕੀਤੀ ਕਿ ਅੱਜ ਇਹਦੇ ਉੱਤੇ ਆਪਾਂ ਵਿਸ਼ਾ ਰੱਖਾਂਗੇ। ਅੱਜ ਮੈਨੂੰ ਸੁਪਨਾ ਆਇਆ ਜਾਣੇ ਦੀ ਮੇਰਾ ਜਹਾਜ਼ ਲੰਘ ਗਿਆ ਹੈ ਜੀ। ਹਾਂਜੀ, ਅਸਲ ਦੇ ਵਿੱਚੋਂ ਰਿਐਲਿਟੀ 'ਚ ਲੰਘਿਆ, ਦੋ ਤਿੰਨ ਵਾਰੀ ਸੁਪਨੇ ਸੁਪਨੇ ਦਾ ਸੱਚੇ ਹੋਏ ਨੇ। ਸੋ ਆਸਟ੍ਰੇਲੀਆ 'ਚ ਹੀ ਲੰਘਿਆ ਹੈਗਾ, ਦੋ ਕੁ ਵਾਰੀ ਫਲਾਈਟ ਮਿਸ ਹੋਈ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਹਾਜ਼ ਲੰਘ ਗਿਆ ਪੰਜਾਬੀ 'ਚ ਕਹਿ ਦਿੰਦੇ ਹਾਂ। ਹਾਂ, ਹੁਣ ਮੈਨੂੰ ਇਹ ਜਿਹੜਾ ਸੁਪਨਾ ਇਹ ਮੈਨੂੰ ਕਾਫੀ ਵਾਰੀ ਆਇਆ ਇਸ ਤਰ੍ਹਾਂ ਦਾ ਸੁਪਨਾ ਵੀ ਮੈਂ ਪਿੰਡੋ ਪਿੰਡ ਗਿਆ ਹੋਇਆ ਪੰਜਾਬ, ਅਤੇ ਉੱਥੇ ਸਾਡੇ ਘਰ ਦੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਨਾ, ਅਤੇ ਉਹ ਪਤਾ ਨਹੀਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਏਅਰਪੋਰਟ ਆ, ਅਤੇ ਅਸੀਂ ਮੰਨ ਲਓ ਪਹਿਲਾਂ ਵੀ ਉੱਥੇ ਗਏ ਹਾਂ, ਪਰ ਬਾਬਾ ਜੀ ਨੂੰ ਜਾ ਕੇ ਆਖਿਆ ਬਾਬਾ ਜੀ ਏਅਰਪੋਰਟ ਕਿੱਥੇ? ਉਹ ਕਹਿੰਦਾ ਇੱਧਰ ਆ, ਅਸੀਂ ਇੱਥੇ ਆ ਦੇਖੋ ਇੱਧਰ ਕਰਤਾ ਸੀ ਚੱਕ ਕੇ, ਹੈ ਨਾ, ਮਤਲਬ ਜਿਵੇਂ ਮੰਜਾ ਡਾਹਿਆ ਹੁੰਦਾ ਬਾਬਾ ਜੀ ਨੇ ਦੱਸਤਾ ਵੀ ਉਹ ਸੀ। ਮੇਰਾ ਭਰਾ ਉਹ ਮੈਨੂੰ ਚੜ੍ਹਾਉਣ ਆਇਆ, ਅਤੇ ਜਾ ਕੇ ਅਸੀਂ ਉਹਨੂੰ ਪੁੱਛਿਆ ਜਾ ਕੇ ਭਾਈ ਨੂੰ ਅੱਗੇ ਵੀ ਜਾ ਕੇ ਪੁੱਛਿਆ ਜੀ ਉਹਨੂੰ ਕਿ ਦੱਸੋ ਜੀ ਜਿਹੜਾ ਜਹਾਜ਼ ਆ ਸਾਡਾ, ਉਹ ਕਹਿੰਦੇ 7 ਵਜੇ ਉੱਠ ਗਿਆ ਤੁਹਾਡਾ ਜਹਾਜ਼ ਤਾਂ। ਅੱਛਾ ਜੀ, ਇਹ ਕੀ ਜੱਗੂ ਤੇਰਵੀਂ ਹੋਈ ਹੈ ਨਾ ਵੀ 7 ਵਜੇ ਉੱਠ ਕੇ। ਉਹ ਮੈਨੂੰ ਕਈ ਵਾਰੀ ਇਸ ਤਰ੍ਹਾਂ ਹੁੰਦਾ ਜਦੋਂ ਥੋੜ੍ਹਾ ਮੈਂ ਗੁੱਸੇ 'ਚ ਫਿਰ ਸੁਪਨਾ ਮੇਰਾ ਭੰਗ ਹੋ ਜਾਂਦਾ, ਅਤੇ ਉੱਥੇ ਫਿਰ ਮੈਂ ਉੱਠ ਖੜਿਆ, ਅਤੇ ਉੱਠ ਕੇ ਫਿਰ ਮੈਨੂੰ ਪਤਾ ਲੱਗਿਆ ਵੀ ਨਹੀਂ ਸੁਪਨਾ ਨਹੀਂ, ਅਜੇ ਤਾਂ ਪ੍ਰੋਗਰਾਮ 'ਤੇ ਆਉਣ ਨੂੰ ਲੇਟ ਹੋ ਗਿਆ ਮੈਂ। ਮੈਂ ਕੋਈ ਨਾ ਇੰਨਾ ਕੁ ਜਰ ਲਾਂਗੇ, 10-15 ਮਿੰਟ ਸਰੋਤਿਆਂ ਤੋਂ ਮਾਫ਼ੀ ਮੰਗ ਲਾਂਗੇ, ਪਰ ਆਹ 13-1400 ਵਾਲੀ ਜਿਹੜੀ ਟਿਕਟ ਆ ਨਾ ਉਹ ਨਹੀਂ ਬੰਦੇ ਤੋਂ ਜਰੀ ਜਾਂਦੀ ਹੈ ਨਾ। ਚਲੋ ਮੁੜਦਿਆਂ ਨੂੰ 500 ਦੀ ਹੋ ਜਾਂਦੀ ਆ, ਤੇ 500-700 ਦੀ, ਪਰ ਬੰਦੇ ਨੂੰ ਜਰਨਾ ਔਖਾ ਹੋ ਜਾਂਦਾ ਗਾ। ਇਹ ਵੀ ਕਿਹਾ ਜਾਂਦਾ ਸੀਗਾ ਜਿਹੜਾ ਸੁਪਨਾ ਸਵੇਰ ਦੇ ਟਾਈਮ ਆਉਂਦਾ 3-4 ਵਜੇ ਦੇ, ਹਾਂਜੀ ਉਹ ਸੱਚਾ ਵੀ ਹੋ ਨਹੀਂ? ਮੈਨੂੰ ਤਾਂ 7:30 ਆਇਆ ਸੀ ਤਕਰੀਬਨ, ਮੈਂ ਥੋੜਾ ਲੇਟ ਉੱਠਿਆ ਹਨਾ। ਅੱਛਾ ਜੀ, ਤੇ ਮੈਨੂੰ ਉਹਨੇ ਕਦੇ ਆਇਆ, ਇਹ ਹੁਣ ਸੱਚਾ ਹੋਏਗਾ ਕਿ ਨਹੀਂ? ਨਹੀਂ, ਮੈਨੂੰ ਆਲਰੇਡੀ ਹੀ ਇਹ ਸੱਚਾ ਹੋ ਗਿਆ, ਪਹਿਲਾਂ ਮੇਰੀ ਤਾਂ ਫਲਾਈਟ ਮਿਸ ਹੋ ਚੁੱਕੀ ਹੈ ਬਹੁਤ ਵਾਰੀ ਆਸਟ੍ਰੇਲੀਆ ਦੇ ਵਿੱਚ ਹੀ, ਤੇ ਉਹ ਸੱਚਾ ਹੋ ਗਿਆ। ਇਹ ਤਾਂ ਮੈਨੂੰ ਲੱਗਦਾ ਪੈਂਡਿੰਗ ਪਿਆ ਸੀ ਸੁਪਨਾ, ਕੋਈ ਉਹ ਆ ਗਿਆ ਗਾ, ਅੱਜ ਕੋਈ ਹੋਰ ਹੈ ਨਹੀਂ ਸੀਗਾ, ਚਲੋ ਅੱਜ ਪਿਛਲਾ ਹੀ ਆ ਗਿਆ, ਪਿਛਲਾ ਹੀ ਆ ਗਿਆ ਜੀ। ਸੋ ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਤੁਹਾਡਾ ਕਿਹੋ ਜਿਹਾ ਬਾਹਰ ਰਿਹਾ ਸੁਪਨੇ ਦੇ ਨਾਲ? ਥੋੜਾ ਮਾਈਕ ਨੂੰ ਨਜ਼ਦੀਕ ਕਰ ਲਿਓ। ਹਾਂਜੀ ਹਾਂਜੀ, ਤੁਹਾਨੂੰ ਕਿਹੋ ਜਿਹੇ ਅਜੀਬ ਸੁਪਨੇ ਆਏ ਆ, ਜਾਂ ਤੁਹਾਡੇ ਸੁਪਨਿਆਂ ਦਾ ਜਿਹੜਾ ਪਿੰਡ ਆ ਕਿਸ ਤਰ੍ਹਾਂ ਦਾ ਰਿਹਾ ਗਾ? ਗੁਰਤੇਜ ਸਿੰਘ ਜੀ, ਮੈਨੂੰ ਸੁਪਨੇ ਵੈਸੇ ਤਾਂ ਘੱਟ ਹੀ ਆਉਂਦੇ ਨੇ, ਪਰ ਜ਼ਿਆਦਾ ਮੇਰੇ ਸੁਪਨਿਆਂ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਜਿਹੜੇ ਬੰਦੇ ਕਦੇ ਮੈਨੂੰ ਮਿਲੇ ਸੀ। ਅੱਛਾ ਜੀ, ਜ਼ਿਆਦਾ ਉਹ ਹੁੰਦੇ ਕਾਫੀ, ਜਿਵੇਂ ਜਿਨ੍ਹਾਂ ਨਾਲ ਕਹਿ ਲਓ ਵੀ ਹੁਣ ਤੋਂ 10-10-15-15 ਸਾਲ ਪਹਿਲਾਂ ਸਕੂਲ ਵੇਲੇ ਦੇ ਨਾਲ ਪੜ੍ਹਦੇ ਜਾਂ ਕੋਈ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਣਗੇ। ਅੱਛਾ ਜੀ, ਉਹਨਾਂ ਦੇ ਨਾਲ ਮੈਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਉਹ ਚੀਜ਼ ਹੋ ਸਕਦੀ ਹੈ ਵੀ ਕਿਧਰੇ ਗਿਆ ਵੀ ਹੋ ਸਕਦਾ ਜਾਂ ਮੈਨੂੰ ਕੁਦਰਤੀ ਤੌਰ 'ਤੇ ਕਿਧਰੇ ਮੈਂ ਗਿਆ ਉਹ ਮਿਲ ਗਏ। ਅੱਛਾ ਜੀ, ਇੱਦਾਂ ਦੇ ਜ਼ਿਆਦਾ ਮੈਨੂੰ ਸੁਪਨੇ ਆਉਂਦੇ ਨੇ। ਔਰ
ਜਿਹੜੇ ਦੋ ਡਿਫਰੈਂਟ ਸਮਿਆਂ ਦੇ ਵਿੱਚ ਲੋਕੀ ਮੈਨੂੰ ਮਿਲੇ ਨੇ, ਅੱਛਾ ਜੀ, ਮਤਲਬ ਕੋਈ ਮੰਨ ਲਓ ਵੀ ਮੇਰੇ ਕਾਲਜ ਦੇ ਵਿੱਚ ਨਾਲ ਪੜ੍ਹਦਾ ਸੀ ਤੇ ਕੋਈ ਸਕੂਲ ਵੇਲੇ ਪੜ੍ਹਦਾ ਸੀ, ਅੱਛਾ ਜੀ, ਉਹ ਦੋਵੇਂ ਵੀ ਇਕੱਠੇ ਕਈ ਵਾਰ ਸੁਪਨਿਆਂ ਦੇ ਵਿੱਚ ਇੱਕੋ ਹੀ ਥਾਂ ਤੇ ਹੁੰਦੇ ਨੇ, ਅੱਛਾ ਜੀ, ਮਤਲਬ ਦੋ ਅਲੱਗ ਅਲੱਗ ਵੇਲਿਆਂ ਦੇ ਬੰਦੇ ਜਿਹੜੇ ਅਲੱਗ ਅਲੱਗ ਸ਼ਹਿਰਾਂ 'ਚ ਵੀ ਰਹਿੰਦੇ ਨੇ, ਠੀਕ ਹੈ ਜੀ, ਉਹ ਵੀ ਕਈ ਵਾਰ ਇੱਕੋ ਹੀ ਥਾਂ ਤੇ ਮੇਰੇ ਨਾਲ ਇੱਕੋ ਸੁਪਨੇ 'ਚ ਆ ਜਾਂਦੇ ਨੇ। ਉੱਥੇ ਸੁਪਨੇ 'ਚ ਤੁਸੀਂ ਹੈਰਾਨ ਹੁੰਦੇ ਹੋ ਵੀ ਆਹ ਕੀ ਹੋ ਗਿਆ ਜਾਂ ਨਹੀਂ? ਮੈਂ ਸੁਪਨੇ ਦੇ ਵਿੱਚ ਨਹੀਂ, ਪਰ ਜਦੋਂ ਇੱਕ ਵਾਰੀ ਹਾਂਜੀ ਉੱਠ ਜਾਣਾ, ਉਸ ਤੋਂ ਬਾਅਦ ਇਹ ਚੀਜ਼ ਹੁੰਦੀ ਹੈ ਮੇਰੇ ਨਾਲ ਕਿ ਇਹ ਚੀਜ਼ ਕਿਵੇਂ ਹੋਈ ਵੀ। ਫਿਰ ਮੈਨੂੰ ਹੁੰਦਾ ਵੀ ਉਹ ਬੰਦਾ ਤਾਂ ਮੇਰੇ ਨਾਲ ਉਦੋਂ ਪੜ੍ਹਦਾ ਸੀਗਾ, ਹਾਂਜੀ, ਤੇ ਉਹ ਉਦੋਂ ਪੜ੍ਹਦਾ ਸੀਗਾ ਤੇ ਇਹ ਇੱਥੇ ਕਿਵੇਂ, ਤੇ ਮੈਂ ਇਸ ਜਗ੍ਹਾ ਤੇ ਕਿਵੇਂ ਪਹੁੰਚਿਆ? ਕਿਉਂਕਿ ਮੇਰੇ ਸੁਪਨਿਆਂ ਦੇ ਵਿੱਚ ਜ਼ਿਆਦਾ ਜਿਹੜੀ ਜਗ੍ਹਾ ਹੁੰਦੀਆਂ ਨੇ ਉਹ ਪੁਰਾਣੀਆਂ ਜਿਹੜੀਆਂ ਅਲੱਗ ਇੱਕ ਥਾਂ ਤੇ ਹੋਣ ਜਗ੍ਹਾ। ਜੀ ਜੀ, ਮੈਂ ਘਰਾਂ ਦੇ ਵਿੱਚ ਵੀ ਹੁੰਦਾ, ਇਹ ਨਹੀਂ ਹੈ ਵੀ ਬੀਆ ਵਾਂਝੀ ਘੁੰਮਦਾ ਰਹਿੰਦਾ, ਇਹ ਗੱਲ ਵੀ ਨਹੀਂ, ਹਾਂਜੀ ਹਾਂਜੀ, ਘਰਾਂ 'ਚ ਵੀ ਹੁੰਦਾ, ਪਰ ਜ਼ਿਆਦਾ ਜਿਹੜੀਆਂ ਜਗ੍ਹਾ ਹੋਣਗੀਆਂ ਅਲੱਗ, ਜਿਵੇਂ ਆਪਾਂ ਕਹੀਏ ਵੀ ਕਿਧਰੇ ਘੁੰਮਣ ਫਿਰਨ ਜਾਂਦੇ ਹਾਂ ਆਪਾਂ, ਜਿਵੇਂ ਦੋਸਤਾਂ ਦੇ ਨਾਲ ਸਲਾਹ ਕਰਕੇ ਵੀ ਅਲੱਗ ਥਾਂ 'ਤੇ ਜਾਂਦੇ ਹਾਂ ਕਿਧਰੇ ਭੀੜ ਭੜੱਕੇ ਤੋਂ ਦੂਰ, ਜੀ ਇਹੋ ਜਿਹੀਆਂ ਜਗ੍ਹਾ ਜ਼ਿਆਦਾ ਹੁੰਦੀਆਂ ਨੇ ਜੀ, ਇਹਨਾਂ ਦੇ ਬਾਬਤ ਹੀ ਜ਼ਿਆਦਾ ਰਹਿੰਦੇ ਨੇ ਮੇਰੇ। ਕੋਈ ਤੁਸੀਂ ਸਪੈਸ਼ਲ ਤੌਰ ਦੇ ਉੱਤੇ ਕੋਈ ਆਪਣਾ ਸੁਪਨਾ ਯਾਦ ਕਰਨਾ ਜਿਹੜਾ ਜੋ ਤੁਹਾਨੂੰ ਬੜਾ ਜੀ ਨੇ ਕਰਿਆ ਕਿ ਆਹ ਕਿਵੇਂ ਹੋ ਗਿਆ? ਨਹੀਂ, ਸੁਪਨਾ ਯਾਦ ਮੈਨੂੰ ਘੱਟ ਹੀ ਰਹਿੰਦਾ, ਮੈਨੂੰ ਝਲਕੀਆਂ ਯਾਦ ਰਹਿ ਜਾਂਦੀਆਂ ਨੇ, ਠੀਕ ਹੈ ਜੀ, ਪਰ ਪੂਰਾ ਸੁਪਨਾ ਨਹੀਂ ਯਾਦ ਰਹਿੰਦਾ। ਸੋ ਖੈਰ, ਮੈਂ ਦੱਸਿਆ ਗਿਆ ਜੀ, ਮੈਂ ਤਾਂ ਸੁਪਨਿਆਂ ਦਾ ਭੰਡਾਰ ਹਾਂ ਜੀ, ਇੰਨੇ ਕੁ ਸੁਪਨੇ ਆਉਂਦੇ ਨੇ ਕਿ ਰਹੇ ਰੱਬ ਦਾ ਨਾਂ। ਸੋ ਮੈਂ ਮੈਨੂੰ ਕਈ ਵਾਰੀ ਹੁੰਦਾ ਕਿ ਕਿਹੜਾ ਸਾਂਝਾ ਕਰਾਂ। ਇੱਕ ਸੁਰਿੰਦਰ ਸਿੰਘ ਦਾ ਸੁਪਨਾ, ਮੈਂ ਸੁਰਿੰਦਰ ਸਿੰਘ ਜੇਕਰ ਸੁਣ ਰਹੇ ਨੇ ਉਹ ਕਾਲ ਕਰਕੇ ਜ਼ਰੂਰ ਮੈਨੂੰ ਲੱਗਦਾ ਦੱਸਣਗੇ, ਬਾਕੀ ਵੀ ਸਰੋਤਿਆਂ ਨੂੰ ਆਪਣੇ ਹੁਣ ਪਾਰਟੀਸਪੇਟ ਕਰ ਸਕਦੇ ਹਾਂ। ਅਸੀਂ ਮੁੱਢ ਥੋੜ੍ਹਾ ਜਿਹਾ ਬੰਨਤਾ ਹੈਗਾ 9318044938 ਤੁਹਾਡੇ ਕਿਹੜੇ ਕਿਹੜੇ ਜਿਹੜੇ ਅਜੀਬ ਸੁਪਨੇ ਰਹੇ ਨੇ, ਸੁਪਨੇ ਤੁਹਾਨੂੰ ਆਉਂਦੇ ਵੀ ਨਹੀਂ ਨੇ ਜਾਂ ਆਉਂਦੇ ਹੀ ਨਹੀਂ? ਕਈਆਂ ਨੂੰ ਇਹ ਹੁੰਦਾ ਕਿ ਸਾਨੂੰ ਸੁਪਨੇ ਹੀ ਨਹੀਂ ਆਉਂਦੇ, ਮੈਂ ਬੜਾ ਉਹਨਾਂ 'ਤੇ ਹੈਰਾਨ ਹੁੰਦਾ ਕਿਉਂਕਿ ਮੈਂ ਖੁਦ ਸੁਪਨਿਆਂ ਦਾ ਭੰਡਾਰ ਹਾਂ, ਕਈ ਵਾਰੀ ਇੱਕ ਨਾਇਰ 'ਚ ਦੋ ਦੋ ਸੁਪਨੇ ਆ ਜਾਂਦੇ ਆ, ਹੈ ਨਾ। ਸੋ 9318044948 9318044 ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਦੱਸੋ। ਨਾਲ ਦੇ ਨਾਲ ਅਸੀਂ ਫੇਸਬੁੱਕ 'ਤੇ ਲਾਈਵ ਵੀ ਚੱਲ ਰਹੇ ਹਾਂ ਅਤੇ ਉਹ ਵੀ ਅਸੀਂ ਕਮੈਂਟ ਫੇਸਬੁੱਕ ਵਾਲੇ ਵੀ ਪੜ੍ਹੀ ਚੱਲਾਂਗੇ। ਅਤੇ ਮਨਦੀਪ ਸਿੰਘ ਹੋਰਾਂ ਨੇ ਕਿਹਾ ਕਿ ਮੇਰੇ ਵੱਲ ਕੈਮਰਾ ਨਾ ਘੁਮਾਓ, ਅਦਰਵਾਈਜ਼ ਮੈਂ ਫਰੇਮ ਦੇ ਵਿੱਚ ਦੋਨਾਂ ਨੂੰ ਹੀ ਲੈਣਾ ਚਾਹੁੰਦਾ ਸੀ, ਇਹ ਮੈਂ ਡਿਸਕਲੇਮਰ ਆ ਜਿਹੜਾ ਦੇ ਦਾਂ। ਹਾਂਜੀ ਮਨਦੀਪ ਸਿੰਘ, ਤੁਹਾਨੂੰ ਨਹੀਂ ਕਦੀ ਆਇਆ ਵੀ ਇਹ ਜਿਹੜੇ ਦੋ ਸੁਪਨੇ ਆਏ ਨੇ ਮੈਂ ਇਹਨਾਂ ਦੀ ਫਿਲਮ ਬਣਾਵਾਂ? ਨਹੀਂ, ਮੈਨੂੰ ਕਦੇ ਨਹੀਂ ਆਇਆ ਜੀ, ਪਰ ਮੈਨੂੰ ਸੁਪਨੇ ਕਈ ਵਾਰੀ ਤਾਂ ਬੜੇ ਹੀ ਖੂਬਸੂਰਤ ਸੁਪਨੇ ਆਉਂਦੇ ਆ। ਕਈ ਵਾਰੀ ਇਹਨਾਂ ਦਾ ਕੋਈ ਫਿਜ਼ੀਕਲ ਵੀ ਮੈਟਰ ਹੁੰਦਾ, ਕਈ ਵਾਰੀ ਹੁੰਦਾ ਕਿ ਸੁਪਨੇ ਤੁਹਾਡੇ ਸੱਪ ਆ ਗਿਆ, ਹੈ ਨਾ, ਤੁਹਾਡਾ ਸਾਹ ਕੁੱਟਣ ਲੱਗ ਗਿਆ। ਇਸ ਸੁਪਨਿਆਂ ਨੂੰ ਮੈਨੂੰ ਲੱਗਦਾ ਸੋ ਕਾਲਡ ਪੈਰਾਲਾਈਜ਼ਡ ਕਹਿ ਦਿੰਦੇ ਆ ਕਿ ਤੁਹਾਡੇ ਛਾਤੀ ਦੇ ਉੱਤੇ ਆ ਕੇ ਕੋਈ ਬਹਿ ਗਿਆ। ਹਾਂਜੀ, ਸੋ ਇਸ ਦੇ ਬਾਰੇ ਸਟੱਡੀ ਵੀ ਆ ਬਹੁਤ ਸੋਹਣੀ। ਅਤੇ ਇਸ ਦੇ ਬਾਬਤ ਮੈਨੂੰ ਲੱਗਦਾ ਵੀ ਜਿਹੜਾ ਆਪਣਾ ਦੇਸੀ ਰਿਹਾ ਹੈ, ਕਈ ਵਾਰੀ ਤੁਹਾਡਾ ਛਾਤੀ ਦੇ ਉੱਤੇ ਜਦੋਂ ਹੱਥ ਟਿਕ ਜਾਂਦਾ ਨਾ, ਹਾਂਜੀ, ਸੋ ਉਸ ਵਕਤ ਤੁਹਾਨੂੰ ਹਮੇਸ਼ਾ ਭੈੜਾ ਸੁਪਨਾ ਆਉਂਦਾ ਗਾ। ਅੱਛਾ, ਭੈੜਾ ਸੁਪਨਾ, ਆਈ ਮੀਨ ਟੂ ਸੇ ਵੀ ਤੁਹਾਨੂੰ ਮੁਸ਼ਕਲ ਕੋਈ ਪੈਂਦੀ ਆ ਉਹਦੇ ਵਿੱਚ, ਸੁਪਨੇ ਦੇ ਵਿੱਚ, ਅਤੇ ਤੁਹਾਡੇ ਤੋਂ ਹੱਲ ਨਹੀਂ ਹੋ ਰਹੀ ਹੁੰਦੀ, ਮੋਸਟਲੀ ਉਹ ਭੂਤਾਂ ਪ੍ਰੀਤਾਂ ਵਾਲੀ ਹੁੰਦੀ ਆ ਜਿਹੜੀ। ਇਹ ਭਾਰ ਪੈਣ ਵਾਲੀ ਗੱਲ ਤਾਂ ਹੋਈ ਹੈ, ਹਾਂਜੀ, ਜਿਵੇਂ ਆਪਾਂ ਭਾਰ ਪੈਣਾ ਕਹਿ ਦਿੰਦੇ ਹਾਂ, ਹਾਂਜੀ, ਪਰ ਸੁਪਨੇ ਦੇ ਵਿੱਚ ਨਹੀਂ, ਜਿਵੇਂ ਕਹਿ ਲਓ ਵੀ ਸੁਪਨਾ ਆਉਂਦੇ ਹੋਏ ਨਹੀਂ ਹੋਈ, ਹਾਂਜੀ, ਪਰ ਵੈਸੇ ਜਿਵੇਂ ਹੋ ਗਈ ਉਹ ਗੱਲ ਵੱਖਰੀ ਹੈ। ਅੱਛਾ, ਉਹ ਭਾਰ ਪੈਣਾ ਕਿਸ ਤਰ੍ਹਾਂ, ਉਹ ਦਬਾਅ 'ਚ ਆ ਗਿਆ, ਦਬਾ ਕੇ ਕਹਿ ਦਬਾ ਦਿੱਤਾ ਜਾਂਦਾ, ਪਰ ਉਹ ਹੁਣ ਆਪਾਂ ਨੂੰ ਕੀ ਪਤਾ ਕੀ ਚੀਜ਼ ਹੁੰਦੀ ਆ, ਆਪਾਂ ਸੁੱਤੇ ਹੁੰਦੇ ਹਾਂ। ਸੋ ਇਸ ਤਰ੍ਹਾਂ ਮੈਂ ਤਾਂ ਜੀ ਬੜੇ ਅਜੀਬ ਜੀ, ਮੈਂ ਖੁਦ ਜਿੱਦਾਂ ਮੈਨੂੰ ਅਜੀਬ ਸੁਪਨੇ, ਮੈਂ ਅਜੀਬ ਸੁਪਨੇ ਵਾਲੇ ਬੰਦੇ ਬੜੇ ਦੇਖੇ ਨੇ। ਅੱਛਾ ਜੀ, ਸੋ ਮੈਂ ਸ਼ੁਰੂ ਗੱਲ ਕੀਤੋਂ ਕਰਾਂ ਹੁਣ, ਮੈਂ ਚਲੋ ਆਪਣੇ ਭਰਾ ਤੋਂ ਕਰ ਲੈਣਾ, ਉਹ ਸੁਣਦਾ ਨਹੀਂ ਹੋਣਾ ਹੁਣ, ਨਹੀਂ ਬੰਦਾ ਗੁੱਸਾ ਨਾ ਕਰ ਜੇ, ਹੈ ਨਾ। ਸੋ ਮੈਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਮੇਰਾ ਭਰਾ ਅਤੇ ਅਸੀਂ ਸਾਰਾ ਚਲੋ ਪਰਿਵਾਰ, ਹੈ ਨਾ, ਸੁੱਤੇ ਪਏ ਅਤੇ ਉਹ ਨਹੀਂ ਅਸੀਂ ਕੁਝ ਕੁ ਗੱਲਾਂ ਕਰੀ ਜਾ ਰਹੇ ਸੀ, ਉਹ ਸੁੱਤਾ ਪਿਆ ਸੀਗਾ, ਹੈ ਨਾ, ਠੀਕ ਹੈ, ਅਤੇ ਅਸੀਂ ਗੱਲਾਂ ਬਾਤਾਂ, ਚਾਚੇ ਦੇ ਮੁੰਡੇ ਬੈਠੇ ਸੀਗੇ, ਹੈ ਨਾ, ਅਤੇ ਉਹ ਗੱਲਾਂ ਬਾਤਾਂ ਕਰੀਆਂ, ਉਹ ਮੇਰਾ ਭਰਾ ਉੱਠਿਆ, ਉੱਠ ਕੇ ਉਹਨੇ ਦੋ ਤਿੰਨ ਵਾਰੀ ਆਖਿਆ, ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ, ਹੈ ਨਾ, ਅੱਛਾ ਜੀ, ਹੈ ਕੌਣ, ਕਿੱਧਰ ਗਈ, ਹੈ ਨਾ, ਅਤੇ ਇੱਥੇ ਬੈਠੀ ਸੀ, ਹੈ ਨਾ, ਮੰਨ ਲਓ ਸਿਰ ਖੁਰਕੀ ਜਾਵੇ, ਅੱਛਾ ਜੀ, ਇਹ ਕੌਣ ਕਿੱਧਰ ਗਈ ਅਤੇ ਕੌਣ ਬੈਠੀ ਸੀ ਇੱਥੇ, ਕਹਿੰਦਾ ਸਿਰ ਖੁਰਕੀ ਜਾਂਦੀ ਸੀ, ਐਂ ਕਹਿ ਕੇ ਉਹ ਫਿਰ ਪੈ ਗਿਆ। ਅਸੀਂ ਸਵੇਰੇ ਉੱਠ ਕੇ ਉਹਨੂੰ ਬੜਾ ਆਸ ਆ ਵੀ ਤੇਰਾ ਕਿਹੜਾ ਭੂਤ ਸਿਰ ਖੁਰਕੀ ਜਾਂਦੀ ਸੀ, ਹੈ ਨਾ, ਵੀ ਕਿੱਥੇ ਗਈ, ਕਿਹਨੂੰ ਕਹੋ, ਕਿਹਨੂੰ ਲੱਭਦਾ ਫਿਰਦਾ ਸੀ ਤੂੰ ਸੁਪਨੇ 'ਚ ਰਾਤ, ਹੈ ਨਾ, ਹਾਂਜੀ, ਅਤੇ ਉਹਨੂੰ ਕੋਈ ਯਾਦ ਨਾ, ਕਹਿੰਦਾ ਮੈਂ ਕਿੱਥੇ ਆਖਿਆ। ਹਾਂਜੀ, ਉਹ ਦੋ ਘਰ ਹੁੰਦੇ, ਜਾਂ ਤਾਂ ਬੰਦਾ ਸ਼ਰਮੀ ਦਾ ਮਾਰਾ ਮੁੱਕਰ ਜਾਂਦਾ, ਹੈ ਨਾ, ਹਾਂਜੀ, ਵੀ ਮੈਨੂੰ ਖਿੱਚ ਪਾਉਣਗੇ, ਜਾਂ ਹੋ ਸਕਦਾ ਯਾਦ ਹੀ ਨਾ ਰਹਿੰਦਾ ਹੋਵੇ, ਹੈ ਨਾ।
ਅਤੇ ਇਸੇ ਤਰ੍ਹਾਂ ਇੱਕ ਹੋਰ ਦੋਸਤ ਯਾਰ ਨਾਲ ਹੀ ਰਹਿੰਦੇ ਸੀ, ਚਲੋ ਮੈਂ ਹੁਣ ਕਹਿ ਦਿੰਦਾ ਰਹਿੰਦਾ ਵੀ ਆ, ਹੈ ਨਾ, ਅੱਛਾ ਤੋ ਰਹਿੰਦੇ ਸੀ ਅਤੇ ਲੋਕਾਂ ਨੂੰ ਜੰਬਾ ਹੋਣਾ ਸੀ, ਤੋ ਰਹਿੰਦਾ ਵੀ ਆ, ਫਿਰ ਪਤਾ ਲੱਗਣਾ ਵੀ ਕੌਣ ਆ, ਠੀਕ ਫਿਰ ਮੈਂ ਨਾਂ ਨਹੀਂ ਲਊਂਗਾ। ਅਤੇ ਉਸਨੇ ਕੀ ਕੀਤਾ ਜੀ, ਉਹ ਅੱਧੀ ਰਾਤ ਉੱਠਿਆ, ਮੈਂ ਵੀ ਸ਼ਾਇਦ ਕਿਸੇ ਨਾਲ ਫੋਨ 'ਤੇ ਗੱਲ ਕਰ ਰਿਹਾ ਹੈਗਾ, ਅਤੇ ਉਹ ਮੈਥੋਂ ਆ ਕੇ ਕੁਛ ਰਾਤ ਨੂੰ ਮੰਗਣ ਲੱਗ ਗਿਆ ਕਿ ਇਹ ਵੀ ਇੱਕ ਬਿਮਾਰੀ ਹੈ ਸੁਪਨੇ ਦੇ ਵਿੱਚ ਤੁਰਨਾ, ਹੈ ਤੁਰਨਾ, ਨਾ, ਹਾਂਜੀ ਅਤੇ ਉਹਨੂੰ ਸੁਪਨੇ ਦੇ ਵਿੱਚ ਤੁਰਨ ਦੀ ਆ ਸ਼ਾਇਦ, ਅਤੇ ਉਹ ਆ ਕੇ, ਹਾਂਜੀ ਹਾਂਜੀ ਠੀਕ, ਉਹ ਜੋਬ ਕਰਦਾ ਗਾ ਸਿਕਿਉਰਿਟੀ ਦੀ, ਅਤੇ ਉਹ ਰਾਤ ਨੂੰ ਟਰੱਕ ਪਿੱਛੇ ਲਵਾਈ ਜਾਵੇ ਸਾਡੀ ਗੈਲਰੀ ਦੇ ਵਿੱਚ, ਠੀਕ ਹੈ ਤੁਸੀਂ ਦੇਖੋ ਵੀ ਉਹ ਗੈਲਰੀ ਹੁੰਦੀ, ਉਹ ਸਾਈਕਲ ਤੁਹਾਡੇ ਮਸਾਂ ਨੰਗੂ, ਹੈ ਨਾ, ਹਾਂਜੀ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ, ਬਸ ਬਸ ਰੁੱਕ ਰੁੱਕ ਰੁੱਕ, ਮੈਂ ਵੀ ਇਹ ਕਿਸੇ ਨੂੰ ਫੋਨ ਦੇ ਉੱਤੇ ਲੱਗਿਆ ਹੋਇਆ ਅਤੇ ਜਾਂ ਕਿਸੇ ਨੂੰ ਡਾਇਰੈਕਸ਼ਨ ਦੇ ਰਿਹਾ, ਕੀ ਚੱਕਰ ਆ, ਹਾਂਜੀ ਮੈਂ ਉੱਠ ਕੇ ਉਹਨੂੰ ਪੁੱਛਿਆ, ਹੈ ਨਾ, ਮੇਰੇ ਤਾਂ ਨਾਮ ਨਿਕਲਣ ਲੱਗਿਆ ਸੀ ਮੂੰਹ ਦੇ ਵਿੱਚੋਂ, ਪਰ ਮੈਂ ਨਹੀਂ ਲੈਣਾ, ਹੈ ਨਾ, ਪੁੱਛਿਆ ਕਿ ਇਹ ਕੀ ਕਰੀ ਜਾਂਦਾ, ਅੱਛਾ ਠੀਕ ਆ, ਐਂ ਕਹਿ ਕੇ ਸੌਂ ਗਿਆ, ਹੈ ਨਾ, ਬਾਅਦ 'ਚ ਉਹਨੇ ਪੁੱਛਿਆ, ਉਹ ਮੰਨ ਗਿਆ, ਕਹਿੰਦਾ ਜੀ ਮੈਂ ਟਰੱਕ ਬੈਕ ਲਵਾ ਰਿਹਾ ਸੀ ਰਾਤ ਨੂੰ ਸੁੱਪੇ ਦੇ ਵਿੱਚ ਪਿਆ। ਇਸ ਤਰ੍ਹਾਂ ਇੱਕ ਹੋਰ ਮਿੱਤਰ ਸੀ, ਉਹਦੀ ਤਾਂ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਜੋ ਰਾਤ ਨੂੰ ਟੈਕਸੀਆਂ ਤੋਂ ਬਹੁਤ ਜ਼ਿਆਦਾ ਕਿਰਾਇਆ ਮੰਗਦਾ ਹੁੰਦਾ ਸੀਗਾ, ਅੱਛਾ ਜੀ, ਵੀ ਉਹ ਚਲਾਉਂਦਾ ਹੁੰਦਾ ਸੀ ਦਿਨੇ ਅਤੇ ਰਾਤ ਨੂੰ ਉਹਨੇ ਬਹੁਤ ਹੀ ਜ਼ਿਆਦਾ ਸਵਾਰੀਆਂ ਤੋਂ ਕਿਰਾਇਆ ਮੰਗਣਾ, ਠੀਕ ਵੀ ਅੰਗਰੇਜ਼ੀ ਦੇ ਵਿੱਚ ਕਿਰਾਇਆ ਮੰਗਣਾ, ਠੀਕ ਹੈ, ਇੱਕੋ ਪੰਜਾਬੀ ਬੰਦਾ ਸੀ ਅਤੇ ਅੰਗਰੇਜ਼ੀ ਦੇ ਵਿੱਚ ਰਾਤ ਨੂੰ ਉਹਨੇ ਸੁਪਨੇ 'ਚ ਕਿਰਾਇਆ ਮੰਗਣਾ, ਸੁੱਤੇ ਪਏ, ਹੈ ਨਾ, ਠੀਕ ਹੈ, ਉਹ ਵੀ ਬੜੀ ਅਜੀਬ ਮਤਲਬ ਇੱਕ ਉਦਾਹਰਣ ਹੈ ਜਿਹੜੀ ਮੈਂ ਹਮੇਸ਼ਾ ਦਿੰਦਾ ਹੁੰਦਾ। ਖੈਰ ਆਪਾਂ ਹੁਣ ਕੁਝ ਕੁ ਕਮੈਂਟ ਵੀ ਪੜ੍ਹ ਲਈਏ, ਮਨਪ੍ਰੀਤ ਸਿੰਘ ਹੋਰਾਂ ਨੇ ਲਿਖਿਆ, ਕਹਿੰਦੇ ਬਾਈ ਜੀ ਮੈਨੂੰ ਵੀ ਦਬਾਅ ਪੈਂਦਾ ਸੀ ਪਹਿਲਾਂ, ਸਾਲ ਪਹਿਲਾਂ, ਸੋ ਪੈਂਦਾ ਸੀ, ਹੋ ਸਕਦਾ ਉਹਨਾਂ ਨੂੰ ਹੁਣ ਹਟ ਗਿਆ ਹੋਵੇ ਅਤੇ ਦਬਾਅ ਨਾ ਪੈਂਦਾ ਹੋਵੇ। ਸੋ ਸਰੋਤੇ ਤੁਹਾਡੇ ਜਿਹੜੇ ਤਜਰਬੇ ਰਹੇ ਨੇ ਸੁਪਨਿਆਂ ਦੇ ਉਹ ਕਿਹੋ ਜਿਹੇ ਨੇ, 9318043918 0418 044 44 ਇਹਨਾਂ ਨੰਬਰਾਂ ਦੇ ਉੱਤੇ ਕਾਲ ਕਰਕੇ ਤੁਸੀਂ ਵੀ ਆਪਣੇ ਵਿਚਾਰਾਂ ਦੀ ਸਾਂਝ ਪਾ ਸਕਦੇ ਹੋ। 03 ਤੁਸੀਂ ਮੈਲਬਨ ਸ਼ਹਿਰ ਦਾ ਕੋਡ ਲਾ ਲਿਓ ਅੱਗੇ, ਬਾਕੀ ਅਸੀਂ ਫੇਸਬੁੱਕ ਦਾ ਕਮੈਂਟ ਵੀ ਨਾਲ ਦੀ ਨਾਲ ਪੜ੍ਹੀ ਚੱਲਾਂਗੇ। ਜੀ ਮਨਦੀਪ ਸਿੰਘ ਜੀ, ਤੁਹਾਡੇ ਨਾਲ ਗੁਰਤੇਜ ਸਿੰਘ ਜੀ, ਕਦੀ ਇੰਜ ਹੋਇਆ ਵੀ ਸੁਪਨੇ 'ਚ ਕਿਸੇ ਥਾਂ 'ਤੇ ਤੁਹਾਨੂੰ ਦਿਖੀ ਹੋਵੇ, ਹਾਂਜੀ, ਫਿਰ ਤੁਹਾਨੂੰ ਇਹ ਲੱਗਿਆ ਹੋਵੇ ਵੀ ਇਹੋ ਜਿਹੀ ਥਾਂ 'ਤੇ ਮੈਂ ਕਦੀ ਬਾਅਦ 'ਚੋਂ ਗਏ ਹੋਵੋ, ਪਹਿਲਾਂ ਤੁਸੀਂ ਉਂਝ ਕਦੀ ਨਾ ਗਏ ਹੋਵੋ? ਨਹੀਂ ਮੈਨੂੰ ਇਸ ਤਰ੍ਹਾਂ ਨਹੀਂ, ਮੈਨੂੰ ਕਿਸ ਤਰ੍ਹਾਂ ਕਿ ਵੀਰੇ ਇਸ ਤਰ੍ਹਾਂ ਹੁੰਦਾ ਜਦੋਂ ਕੋਈ ਗੱਲ ਹੁੰਦੀ ਆ ਨਾ, ਇਸ ਤਰ੍ਹਾਂ ਦੇ ਕੁਝ ਕੁ ਹੋਰ ਵੀ ਮੇਰੇ ਸੱਜਣ ਜਿਨ੍ਹਾਂ ਨੇ ਕਿਹਾ ਕਿ ਕੋਈ ਗੱਲ ਮੰਨ ਲਓ ਹੋ ਰਹੀ ਹੁੰਦੀ ਹੈ, ਮੈਨੂੰ ਲੱਗਦਾ ਹੁੰਦਾ ਕਿ ਇਹ ਗੱਲ ਸਮਥਿੰਗ ਪਹਿਲਾਂ ਹੋਈ ਕੋਈ ਹੋਈ ਹੈ, ਖਿਆਲ 'ਚ ਆਈ ਹੈ ਮੇਰੇ, ਹਾਂਜੀ, ਹੈ ਨਾ, ਜਾਂ ਇਹ ਚੀਜ਼ ਦੇਖੀ ਹੋਈ ਹੈ, ਇਹਦੇ ਬਾਰੇ ਮੈਂ ਪਹਿਲਾਂ ਕਿਤੇ ਸੁਣਿਆ ਜਾਂ ਦੇਖਿਆ। ਹਾਂ ਇਹ ਕਈਆਂ ਨੇ ਬਹੁਤ ਆਖਿਆ ਸੁਪਨੇ ਦੇ ਬਾਰੇ, ਹਾਂ ਸੁਪਨੇ ਦੇ ਬਾਰੇ ਇੱਕ ਜ਼ਰੂਰ ਹੋਇਆਗਾ, ਮੈਂ ਜਿੱਥੇ ਕਹਿੰਦੇ ਕਈ ਵਾਰੀ ਜਿਹੜਾ ਨੀਂਦ ਵਾਲਾ ਸੁਪਨਾ ਤੁਹਾਡਾ ਸੱਚ ਹੋ ਜਾਂਦਾ, ਇੱਕ ਤਾਂ ਤੁਸੀਂ ਸੋਚਣ ਦਾ ਸੁਪਨਾ ਹੁੰਦਾ ਸੋਚਿਆ, ਹਾਂਜੀ, ਬੜਾ ਜਾਗਦੇ ਹਾਂਜੀ ਦਿਮਾਗ ਦੇ ਵਿੱਚ, ਹੈ ਨਾ, ਸੋਚਿਆ ਹੁੰਦਾ ਤੁਸੀਂ, ਇੱਕ ਤੁਹਾਡਾ ਨੀਂਦ ਵਾਲਾ ਸੁਪਨਾ, ਨੀਂਦ ਵਾਲਾ ਸੁਪਨਾ ਇੱਕ ਵਾਰ ਜ਼ਰੂਰ ਸੱਚ ਹੋਇਆਗਾ, ਉਹ ਮਤਲਬ ਆਪਾਂ ਕੋਲਾਂ ਨਹੀਂ ਰਹੇ ਜੀ, ਕੋਲਾਂ ਇੱਕ ਦੋ ਛੁੱਟ ਵੀ ਗਈਆਂ ਆਪਾਂ ਤੋਂ, ਧਿਆਨ ਨਹੀਂ ਦਿੱਤਾ ਗਿਆ, ਸੋ ਕਿਉਂਕਿ ਬੰਦ ਦਰਵਾਜ਼ਾ ਹੋਣ ਕਰਕੇ ਉਹ ਦਰਵਾਜ਼ਾ ਥੋੜ੍ਹਾ ਖੋਲ੍ਹ ਦਿਓ ਜੀ, ਆਪਾਂ ਨੂੰ ਕਾਲ ਦੀ ਜਿਹੜੀ ਉਹ ਰਿੰਗ ਆ ਉਹ ਸੁਣਾਈ ਦਿੰਦੀ ਰਹੇਗੀ। 9318043918 0044। ਸੋ ਹੋਇਆ ਮਨਦੀਪ ਸਿੰਘ ਜੀ ਇਸ ਤਰ੍ਹਾਂ ਕਿ ਮੈਂ ਜਦੋਂ ਕਾਲਜ ਦੇ ਵਿੱਚ ਜਾਣਾ ਸ਼ੁਰੂ ਕੀਤਾ, ਹੌਲੀ ਹੌਲੀ ਭੰਗੜਾ ਸਿੱਖਣਾ ਸ਼ੁਰੂ ਕੀਤਾ, ਹੈ ਨਾ, ਹਾਂਜੀ, ਅਤੇ ਉਹ ਭੰਗੜੇ ਦੇ ਵਿੱਚ ਹੁੰਦਾ ਕਿ ਸਭ ਤੋਂ ਤੁਹਾਡੀ ਜਿਹੜੀ ਅਖੀਰਲੀ ਛਾਲ ਹੁੰਦੀ ਆ, ਹੈ ਨਾ, ਹਾਂਜੀ, ਹੁੰਦੀ ਆ, ਤੁਹਾਨੂੰ ਯੂਨੀਵਰਸਿਟੀ ਦੇ ਵਿੱਚੋਂ ਗੋਲਡ ਮੈਡਲ ਲੈਣਾ ਤੁਸੀਂ ਯੂਥ ਫੈਸਟੀਵਲ ਦੇ ਵਿੱਚ, ਹਾਂਜੀ, ਉਹ ਜਦੋਂ ਸਿੱਖਣਾ ਸ਼ੁਰੂ ਕੀਤਾ ਉਦੋਂ ਹੁੰਦਾ ਸੀ ਵੀ ਇਹ ਤਾਂ ਬਹੁਤ ਵੱਡੀ ਗੱਲ ਆ, ਹੈ ਨਾ, ਅਤੇ ਉਹ ਇੱਕ ਵਾਰੀ ਸਾਨੂੰ ਇੱਦਾਂ ਹੀ ਰਿਹਰਸਲ ਕਰੀਏ ਅਤੇ ਦਿਨੇ ਬੈਠੇ ਸੀ ਗੱਲਾਂ ਕਰੀਏ, ਯਾਰ ਆਪਾਂ ਜੋਨਲ ਜਿੱਤ ਜਾਂਗੇ, ਭਾਵੇਂ ਜੋਨ ਜਿੱਤ ਜਾਂਗੇ, ਹੈ ਨਾ, ਅਤੇ ਉਹ ਬਹੁਤ ਗੱਲਾਂ ਕਰੀਏ ਤਾਂ ਇਸ ਤਰ੍ਹਾਂ ਵੀ, ਉਸ ਤੋਂ ਬਾਅਦ ਫਿਰ ਕਹਿੰਦੇ ਵੀ ਉਹ ਤਾਂ ਬਹੁਤ ਵੱਡੀ ਗੱਲ ਆ ਗੋਲਡ ਜਿੱਤਣਾ, ਹੈ ਨਾ, ਹਾਂਜੀ, ਅਤੇ ਉਹ ਗੱਲ 3 ਸਾਲ ਪਹਿਲਾਂ ਦੀ ਆ, ਹੈ ਨਾ, ਹਾਂਜੀ, ਅਤੇ ਹੁਣ ਤਾਂ ਨਹੀਂ, ਜਦੋਂ ਉਦੋਂ ਮੈਂ ਸਿੱਖਣਾ ਜਦੋਂ ਅਸੀਂ ਗੋਲਡ ਜਿੱਤਿਆ ਉਦੋਂ 3 ਸਾਲ ਪਹਿਲਾਂ ਦੀ, ਠੀਕ ਹੈ ਜੀ, ਅਤੇ ਉਹ ਚਲੋ ਜੀ ਰਾਤ ਨੂੰ ਕਿਤੇ ਸੁਪਨਾ ਆਇਆ ਵੀ ਜਿੱਦਾਂ ਸਾਡੀ ਟੀਮ ਜਿੱਦਾਂ ਗੋਲਡ ਜਿੱਤ ਗਈ ਹੈ, ਇਕੱਲੇ ਦਾ ਨਾਮ ਬੋਲ ਰਿਹਾ ਅਤੇ ਸਾਡੇ ਉਹ ਮੈਡਲ ਪਾ ਰਹੇ ਆ, ਹੈ ਨਾ, ਹਾਂਜੀ, ਉਹ ਬੜਾ ਮੈਨੂੰ ਵਧੀਆ ਲੱਗਿਆ ਵੀ, ਹੈ ਨਾ, ਉਹ ਸੁਪਨੇ ਦੇ ਵਿੱਚ ਹੀ ਵਧੀਆ ਲੱਗਿਆ, ਉੱਠ ਕੇ ਤਾਂ ਫਿਰ ਬੰਦੇ ਨੂੰ ਖੁਸ਼ੀ ਥੋੜ੍ਹੀ ਤਾਂ ਹੁੰਦੀ ਹੈ ਨਾ, ਤੁਹਾਡੇ ਸੁਪਨਾ ਤੁਹਾਡੇ ਸਰੀਰ 'ਤੇ ਵੀ ਅਸਰ ਕਰਦਾ ਤੁਹਾਡੇ 'ਤੇ, ਚੰਗਾ ਸੁਪਨਾ, ਹਾਂ ਚੰਗਾ ਸੁਪਨਾ, ਅਤੇ ਉਦੋਂ ਬਾਅਦ ਦੇ ਵਿੱਚ ਅਸੀਂ ਚਲੋ ਜੀ ਉਹ ਗੋਲਡ ਜਿੱਤ ਗਏ, ਹਾਂਜੀ, ਹੈ ਨਾ, ਅਤੇ ਉਦਨੇ ਮੈਂ ਫਿਰ ਸਾਡੇ ਇੱਕ ਸਰ ਹੁੰਦੇ ਉਹਨਾਂ ਨਾਲ ਸਾਂਝਾ ਕੀਤਾ, ਮੈਂ ਸਰ ਮੈਨੂੰ ਆਹ ਸੁਪਨਾ ਆਇਆ ਸੀ 1 ਸਾਲ ਪਹਿਲਾਂ, ਹੈ ਨਾ, ਵੀ ਮੈਂ ਆਹ ਪਹਿਲੀ ਵਾਰ ਜਿਹੜਾ ਨੀਂਦ ਵਾਲਾ ਸੁਪਨਾ ਉਹ ਸੱਚ ਹੁੰਦਾ ਦੇਖਿਆ ਹੈ, ਉਦਨੇ ਭਾਵੇਂ ਕਿ ਸਾਨੂੰ ਗੋਲਡ ਜਿੱਤਣ ਦੀ ਓਨੀ ਨਹੀਂ ਸੀਗੀ ਖੁਸ਼ੀ, ਕਿਉਂਕਿ ਉੱਥੇ ਥੋੜ੍ਹੀ ਬਹੁਤ ਲੜਾਈ ਵਗੈਰਾ ਵੀ ਹੋਈ ਸੀ, ਕਿਉਂਕਿ ਅਸੀਂ ਜਿਹੜੀ ਟੀਮ ਨੂੰ ਹਰਾਇਆ ਸੀਗਾ ਉਹਦੀ ਯੂਨੀਵਰਸਿਟੀ ਦੇ ਵਿੱਚ ਬੜੀ ਤਾਂਘ ਸੀ, ਅਤੇ ਉਹ ਮੰਨਣ ਨੂੰ ਤਿਆਰ ਨਹੀਂ ਸੀਗੇ ਕਿ ਅਸੀਂ ਹਾਰ ਗਏ ਹਾਂ, ਹੈ ਨਾ,
ਕਿਹੜੀ ਯੂਨੀਵਰਸਿਟੀ? ਪੰਜਾਬ? ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ ਨਾ? ਨਹੀਂ, ਜਿਹੜੀ ਹਾਰੀ ਸੀਗੀ ਉਹ ਹਾਰੀ ਸੀਗੀ, ਉਹ ਕਾਲਜ ਸੀਗਾ ਫਿਜ਼ੀਕਲ ਕਾਲਜ ਪਟਿਆਲਾ ਸੀਗਾ ਪਟਿਆਲੇ। ਹਾਂ ਫਿਜ਼ੀਕਲ, ਉਹਨਾਂ ਦੀ ਟੀਮ ਬੜੀ ਨਾਮੀ ਹੁੰਦੀ ਸੀ, ਪੰਜਾਬੀ ਯੂਨੀਵਰਸਿਟੀ ਨੂੰ ਹਰਾ ਕੇ ਹੀ ਉਹ ਅੱਗੇ ਆਏ ਸੀਗੇ। ਠੀਕ ਹੈ ਜੀ। ਅਤੇ ਸੋ ਖੈਰ ਉਦੋਂ ਦੀ ਗੱਲ ਆ ਕਿ ਸੁਪਨਾ ਮੈਂ ਸੱਚ ਹੁੰਦਾ ਵੀ ਦੇਖਿਆ ਗਾ। ਠੀਕ ਹੈ। ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ, ਆਪਾਂ ਕਹਿੰਦੇ ਮਸ਼ਕੀਨ ਜੀ ਇਹਦੇ ਬਾਰੇ ਗੱਲ ਕਰ ਦਿੰਦੇ ਆ, ਉਹਨਾਂ ਦਾ ਚਲੋ ਆਪਣਾ ਇੱਕ ਸਮਝਾਉਣ ਦਾ ਢੰਗ ਸੀ ਕਿ ਜਿਹੜਾ ਸੁਪਨਾ ਤੁਹਾਡੇ ਲਾਈਫ ਦੇ ਉੱਤੇ ਪ੍ਰਭਾਵ ਜ਼ਰੂਰ ਛੱਡਦਾ ਗਾ, ਤੁਹਾਡੇ ਮੂਡ ਨੂੰ ਵੀ ਉਹ ਚੇਂਜ ਕਰਦਾ ਗਾ ਅਤੇ ਤੁਹਾਡੀ ਲਾਈਫ ਦੇ ਉੱਤੇ ਪ੍ਰਭਾਵ ਛੱਡਦਾ। ਹਾਂ, ਕਈ ਵਾਰ ਮੈਂ ਸੁਪਨੇ 'ਚ ਪਾਕਿਸਤਾਨ ਜਾ ਵੜਦਾ ਹੁੰਦਾ ਸੀ, ਇੱਥੇ ਤਾਂ ਨਹੀਂ। ਸੋ ਕਈ ਵਾਰੀ ਸੁਪਨੇ ਦੇ ਵਿੱਚ ਬਾਰਡਰ ਟੱਪ ਜਾਣਾ ਜੀ, ਅਤੇ ਬਾਰਡਰ ਟੱਪ ਕੇ ਉੱਥੇ ਇਹ ਖਿਆਲ, ਇਹ ਹਾਂ ਇਹ ਕਦੇ ਨਹੀਂ ਸੀ ਖਿਆਲ ਉਹ ਭੁੱਲਦਾ ਹੁੰਦਾ ਕਿ ਅਸੀਂ ਨਨਕਾਣਾ ਸਾਹਿਬ ਜਾਣਾ। ਹਾਂਜੀ। ਸੋ ਇਹ ਹਮੇਸ਼ਾ ਹੁੰਦਾ ਕਿ ਬਾਰਡਰ ਟੱਪ ਗਏ, ਇੱਕ ਤਰ੍ਹਾਂ ਦਾ ਫਿਕਰ ਹੁੰਦਾ ਕਿ ਹੁਣ ਇੱਧਰ ਇੰਡੀਆ ਵਾਲਿਆਂ ਨੇ ਵਾਪਸ ਨਹੀਂ ਵੜਨ ਦੇਣਾ ਹੈ ਨਾ, ਕਿਉਂਕਿ ਬਾਰਡਰ ਤਾਂ ਉੱਦਾਂ ਹੀ ਟੱਪ ਗਏ ਅਸੀਂ, ਅਤੇ ਵੀਜ਼ਾ ਲੈ ਕੇ ਨਹੀਂ ਉਂਝ ਬਾਰਡਰ ਹੀ ਟੱਪਣਾ, ਉੱਦਾਂ ਹੀ ਸਿੱਧੇ ਹੀ ਬਾਰਡਰ ਟੱਪ ਗਏ ਹੈ ਨਾ। ਸੋ ਉਹ ਇਹ ਕੁਝ ਅਜਿਹੇ ਸੁਪਨੇ ਹੁੰਦੇ ਜਿਹਨਾਂ ਬਾਰੇ ਕਦੇ ਸੋਚਿਆ ਨਹੀਂ ਸੀ ਹੁੰਦਾ ਹੈ ਨਾ, ਵੀ ਕੁਝ ਚੀਜ਼ ਨੂੰ ਤੁਸੀਂ ਇਮੈਜਿਨ ਨਹੀਂ ਕੀਤਾ। ਹਾਂ, ਜਾਂ ਮੈਨੂੰ ਲੱਗਦਾ ਇੱਕ ਕਹਿੰਦੇ ਕਿ ਜਿਹੜਾ ਆਪਣਾ ਅਨਕੋਨਸ਼ੀਅਸ ਮਾਈਂਡ ਹੁੰਦਾ ਹੈ ਨਾ, ਜਿਹੜਾ ਅਵਚੇਤਨ ਹੁੰਦਾ ਆਪਣਾ, ਅਵਚੇਤਨ ਦੇ ਵਿੱਚ ਕੋਈ ਕੁਦਰਤ ਨੇ ਤੁਹਾਨੂੰ ਦਿੱਤੇ ਹੋਏ ਜਿਹੜੇ ਹੱਲ ਪਏ ਹੁੰਦੇ ਆ ਹੈ ਨਾ, ਵੀ ਇਹ ਚੀਜ਼ ਦਾ ਹੱਲ ਇਸ ਤਰ੍ਹਾਂ ਇੱਛਾ ਹੁੰਦੀ। ਜਦੋਂ ਆਪਾਂ ਨਨਕਾਣਾ ਸਾਹਿਬ ਬਾਰੇ ਸੁਣਦੇ ਕਿ ਨਨਕਾਣਾ ਸਾਹਿਬ ਦੇ ਉੱਧਰ ਜਾਣਾ ਆਪਾਂ ਹੈ ਨਾ, ਵੀ ਲਹਿੰਦੇ ਪੰਜਾਬ ਦੇ ਵੱਲ ਜਾਣਾ ਗਾ, ਇਹ ਇੱਛਾ ਹੁੰਦੀ ਬੰਦੇ ਦੀ, ਅਤੇ ਪਰ ਉਹਦਾ ਕੋਈ ਹੱਲ ਦਿੰਦਾ ਨਾ ਹੁੰਦਾ। ਫਿਰ ਬਾਅਦ ਦੇ ਵਿੱਚ ਸੁਪਨਾ ਆਉਣਾ ਕਿ ਬਾਰਡਰ ਟੱਪ ਕੇ ਉੱਧਰ ਚਲੇ ਜਾਣਾ, ਅਤੇ ਉੱਧਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਅਤੇ ਵਿੱਚ ਯਾਦ ਵੀ ਆ ਜਾਣਾ ਯਾਰ ਵੀਜ਼ਾ ਨਹੀਂ ਹੈਗਾ ਆਪਣੇ ਕੋਲ ਮੁੜਾ। ਅਤੇ ਮੈਨੂੰ ਕਾਫੀ ਵਾਰੀ ਇਹ ਸੁਪਨਾ, ਤੁਸੀਂ ਵੈਸੇ ਜਦੋਂ ਜਾਗਦੇ ਹੋਏ ਕਦੀ ਸੋਚ ਰਹੇ ਇਹਨਾਂ ਚੀਜ਼ਾਂ ਬਾਰੇ ਮੈਂ ਜਾਣਾ ਹੈ? ਨਹੀਂ, ਉਦੋਂ ਪਹਿਲਾਂ ਇਹ ਜ਼ਰੂਰ ਸੋਚਦੇ ਹੁੰਦੇ ਸੀ ਵੀ ਹਾਂ ਜਾਣਾ ਹੈ ਨਾ, ਬਟ ਇਹ ਨਹੀਂ ਸੀ ਹੁੰਦਾ ਕਿ ਕਿਵੇਂ ਜਾਣਾ ਜਾਂ ਕੀ ਜਾਣਾ, ਬਸ ਇਹ ਹੁੰਦਾ ਜਾਣਾ ਚਾਹੀਦਾ ਹੈ ਨਾ। ਹਾਂਜੀ। ਪਰ ਉਹ ਟੱਪ ਜਾਂਦੇ ਬਾਅਦ ਦੇ ਵਿੱਚ ਉਹ ਬਾਰਡਰ ਵਾਲੀਆਂ ਗੱਲਾਂ ਨੇ, ਉਹ ਸਾਰੀਆਂ ਗੱਲਾਂ ਉਹ ਬੜੀਆਂ ਅਜੀਬ ਲੱਗਦੀਆਂ ਕਿ ਇਹ ਕੀ ਹੋ ਰਿਹਾ ਹੈ ਹੈ ਨਾ। ਤੁਹਾਨੂੰ ਜਿੰਨੇ ਸੁਪਨੇ ਆਉਂਦੇ ਨੇ ਫਿਰ ਯਾਦ ਸਾਰੇ ਰਹਿ ਜਾਂਦੇ ਨੇ? ਹਾਂ, ਮੈਂ ਇਹ ਮੈਨੂੰ ਸਾਰੇ ਸੁਪਨੇ ਯਾਦ ਨੇ ਮੈਨੂੰ ਤਕਰੀਬਨ, ਮੈਂ ਕਹਿੰਦਾ ਕਿ ਜੋ ਮੈਨੂੰ ਅੱਜ ਤੋਂ 10 ਜਾਂ 12 ਸਾਲ ਪਹਿਲਾਂ ਜਿਹੜੇ ਸੁਪਨੇ, ਉਹ ਵੀ ਐਵਰੀਥਿੰਗ ਮੈਨੂੰ 95% ਮੈਨੂੰ ਯਾਦ ਰਹਿੰਦੇ ਆ ਸੁਪਨੇ, ਅਤੇ ਮੈਨੂੰ ਪੁਰਾਣੇ ਸੁਪਨੇ ਵੀ ਆਪਣੇ ਯਾਦ ਰਹਿੰਦੇ ਨੇ। ਸੋ ਪਤਾ ਨਹੀਂ ਇਹ ਕੀ ਸਬਾਬ ਆ, ਹੋ ਸਕਦਾ ਮੇਰੇ ਬੰਦ ਵਰਗੇ ਬੰਦੇ ਵੀ ਰਹਿਣ। ਆਪਣੇ ਨਾ ਇੱਕ ਹੋਰ ਸੁਨੇਹਾ ਆਪਾਂ ਨੂੰ ਆਇਆ ਹੈਗਾ, ਉੱਥੇ ਤੁਸੀਂ ਕਾਲ ਵੀ ਕਰ ਸਕਦੇ 9318004444। ਕੱਲ੍ਹਾਂ ਦੇ ਵਿੱਚ ਅਸੀਂ ਇੱਕ ਦੁਕਾਨਾਂ ਅਸੀਂ ਲੈ ਨਹੀਂ ਸਕੇ, ਕੋਈ ਜ਼ਿਆਦਾ ਸਮੱਸਿਆ ਹੋਊਗੀ, ਪਰ ਫਿਰ ਤੁਸੀਂ ਟਰਾਈ ਕਰਦੇ ਰਹੋ, ਪਰ ਫੇਸਬੁੱਕ ਦੇ ਜ਼ਰੀਏ ਆਪਾਂ ਤੁਹਾਡੇ ਸੁਨੇਹੇ ਪੜ੍ਹ ਸਕਦੇ ਹਾਂ। ਹੈਪੀ ਰਾਮਗੜੀਆ ਕਹਿੰਦੇ ਜੀ, ਭਾਅ ਜੀ ਕਹਿੰਦੇ ਨੇ ਕਿ ਸੁਪਨੇ 'ਚ ਆਪਣੇ ਆਪ ਨੂੰ ਡੈੱਡ ਦੇਖਣਾ ਮੀਨਜ ਉਮਰ ਵੱਡੀ ਹੋਣ ਦੀ ਨਿਸ਼ਾਨੀ ਹੁੰਦੀ ਹੈ। ਬਿਲਕੁਲ ਜੀ, ਮੈਨੂੰ ਆਇਆ ਸੀ ਬਹੁਤ ਟਾਈਮ ਪਹਿਲਾਂ, ਬਾਕੀ ਪਤਾ ਨਹੀਂ ਇਹ ਸੱਚ ਆ ਕਿ ਨਹੀਂ, ਪਰ ਮਾਲਕ ਬਖਸ਼ੇ ਹੋਏ ਸਾਹ ਪੂਰੇ ਕਰ ਰਿਹਾ ਹੈ। ਸੋ ਉਹਨਾਂ ਨੇ ਵੀ ਇੱਕ ਚੀਜ਼ ਦੇ ਵੱਲ ਇਸ਼ਾਰਾ ਕੀਤਾ ਜੀ, ਬੜਾ ਸਮਾਂ ਪਹਿਲਾਂ ਅਸੀਂ ਵੀ ਸੁਣਦੇ ਹੁੰਦੇ ਸੀ ਕਿ ਸੁਪਨੇ ਦੇ ਵਿੱਚ ਜੇਕਰ ਬੰਦਾ ਆਪਣੇ ਆਪ ਨੂੰ ਮਰਿਆ ਹੋਇਆ ਦੇਖਦੇ ਆ, ਅਤੇ ਉਹ ਇੱਕ ਉਹਦੀ ਉਮਰ ਲੰਬੀ ਹੁੰਦੀ ਹੈ, ਜਾਂ ਇੱਕ ਵਾਰੀ ਕਿ ਇੱਕ ਲੋਕ ਰਾਏ ਆ, ਇੱਕ ਜਾਂ ਇੱਕ ਆਪਾਂ ਕਹਿੰਦੇ ਲੋਕ ਮਿੱਥ ਆ, ਇਹ ਇੱਕ ਮੰਨੀ ਗਈ ਚੀਜ਼ ਆ। ਲੋਕ ਕਿਵੇਂ ਮਿੱਥ ਸਕਦੇ ਨੇ? ਸੁਪਨਾ ਤਾਂ ਬੰਦੇ ਨੇ ਦੇਖਿਆ। ਨਹੀਂ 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 ਨਹੀਂ, ਇਹ ਹੁੰਦਾ ਵੀ ਜੇਕਰ ਤੁਸੀਂ ਤੁਹਾਨੂੰ ਸੁਪਨੇ ਦੇ ਵਿੱਚ ਕੋਈ ਲਾਸ਼ ਦੇਖਦੇ ਹੋ ਜਾਂ ਮਰੇ ਹੋਏ ਦੇਖਦੇ ਹੋ, ਆਪਣੇ ਆਪ ਨੂੰ ਮਰਿਆ, ਹਾਂ ਆਪਣੇ ਆਪ ਨੂੰ ਮਰਿਆ ਪਾਉਂਦੇ ਹੋ ਹੈ ਨਾ, ਜਾਂ ਤੁਹਾਨੂੰ ਕੋਈ ਮਾਰਨ ਦਾ ਸੁਪਨੇ ਦੇ ਵਿੱਚ, ਅਤੇ ਫਿਰ ਤੁਹਾਡੀ ਉਮਰ ਲੰਬੀ ਹੁੰਦੀ ਆ। ਇਸ ਤਰ੍ਹਾਂ ਇੱਕ ਲੋਕ ਉਹ ਬਣੀ ਹੋਈ ਆ, ਲੋਕਾਂ ਉਹੀ ਕਹਿ ਰਹੇ ਕਿ ਲੋਕਾਂ ਨੂੰ ਨਹੀਂ ਕਿਵੇਂ ਪਤਾ ਲੱਗਦਾ ਕਿ ਉਹਨੇ ਦੇਖਿਆ। ਜੇ ਮੈਂ ਹੁਣ ਜਾ ਕੇ, ਮੈਂ ਤਾਂ ਝੂਠਾ ਵੀ ਕਹਿ ਸਕਦਾ ਵੀ ਮੈਂ ਆਪਣੇ ਆਪ ਨੂੰ ਵੇਖਿਆ, ਲੋਕਾਂ ਨੂੰ ਕਿਵੇਂ ਪਤਾ ਹੈ ਕਿ? ਨਹੀਂ ਨਹੀਂ, ਜਦੋਂ ਸੁਪਨੇ ਦੀ ਜਦੋਂ ਵਿਆਖਿਆ ਹੁੰਦੀ ਹੈ ਨਾ, ਹਾਂਜੀ, ਜੇ ਬੰਦਾ ਕੋਈ ਮੈਨੂੰ ਇਸ ਤਰ੍ਹਾਂ ਦਾ ਸੁਪਨਾ ਆਇਆ ਹੈ ਨਾ, ਹਾਂਜੀ, ਜੇਕਰ ਮੈਂ ਕਿਸੇ ਨੂੰ ਜਾ ਕੇ ਦੱਸਾਂ ਮੈਨੂੰ ਸੁਪਨਾ ਆਇਆ, ਮੈਂ ਸੁਪਨੇ ਦੇ ਵਿੱਚ ਮਰ ਗਿਆ, ਹਾਂਜੀ, ਅਤੇ ਉਹ ਸਾਹਮਣੇ ਵਾਲਾ ਤੁਹਾਨੂੰ ਦੱਸਦਾ, ਜਾਂ ਇੱਕ ਜੋ ਪੁਰਾਤਨ ਸਮੇਂ ਤੋਂ ਚੱਲੀ ਹੁੰਦੀ, ਜੇਕਰ ਤੁਸੀਂ ਸੁਪਨੇ ਦੇ ਵਿੱਚ ਆਪਣੇ ਆਪ ਨੂੰ ਮਾਰਾ ਪਾਉਂਦੇ ਹੁੰਦੇ ਹੋ, ਅਤੇ ਫਿਰ ਤੁਹਾਡੀ ਉਮਰ ਲੰਬੀ ਹੁੰਦੀ ਆ। ਇਸ ਤਰ੍ਹਾਂ ਦੀਆਂ ਮਿੱਥਾਂ ਹੁੰਦੀਆਂ ਬਹੁਤ ਸਾਰੀਆਂ। ਹਾਂਜੀ, ਨਹੀਂ, ਇੱਕ ਹੁੰਦਾ ਵੀ ਸੁਪਨੇ ਦੇ ਵਿੱਚ ਜੇ ਕੋਈ ਮਰਿਆ ਬੰਦਾ ਤੁਹਾਨੂੰ ਕੋਈ ਚੀਜ਼ ਤੁਹਾਡੇ ਘਰੋਂ ਲੈ ਕੇ ਜਾਂਦਾ ਹੈ ਤਾਂ ਤੁਹਾਡਾ ਕੋਈ ਨੁਕਸਾਨ ਹੋਊਗਾ, ਨੁਕਸਾਨ ਹੋਊਗਾ ਹੈ ਨਾ। ਜੇਕਰ ਤੁਹਾਨੂੰ ਕੋਈ ਮਰਿਆ ਬੰਦਾ ਚੀਜ਼ ਦੇ ਕੇ ਜਾਂਦਾ ਹੈ, ਤੇ ਫਿਰ ਤੁਹਾਨੂੰ ਜਿਹੜਾ ਹੈਗਾ ਉਹਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਇੱਕ ਇਹ ਵੀ ਸੀਗਾ ਕਿ ਜਦੋਂ ਕੋਈ ਪਰਿਵਾਰ ਦੇ ਵਿੱਚ ਬੰਦਾ ਚੜ੍ਹਾਈ ਕਰਦਾ ਤਾਂ ਉਹਦੇ ਪਰਿਵਾਰ ਦੇ ਕਿਸੇ ਬੰਦੇ ਨੂੰ ਉਹਦਾ ਸੁਪਨਾ ਆਉਂਦਾ,
ਹਾਂਜੀ ਇਹ ਵੀ ਮੈਂ ਬੜੀ ਵਾਰ ਸੁਣਿਆ ਕਿ ਫਿਰ ਉਹਦਾ ਹੁੰਦਾ ਕਿ ਹਾਂ ਠੀਕ ਹੈ ਉਹ ਉਹ ਪਹੁੰਚ ਗਿਆ ਪਹੁੰਚ ਗਿਆ ਜੀ ਅੱਗੇ, ਜਦ ਠੀਕ ਤੱਕ ਹੈ ਜੀ ਕਈ ਇਹ ਵਹਿਮ ਹੈ ਕਈਆਂ ਦਾ ਵੀ ਜਦ ਤੱਕ ਸੁਪਨਾ ਨਹੀਂ ਆਉਂਦਾ ਇਸ ਚੀਜ਼ ਤੋਂ ਫਿਰ ਦੇਖਦੇ ਨੇ ਵੀ ਆਇਆ ਨਹੀਂ ਹੈ, ਪੁੱਛਦੇ ਰਹਿੰਦੇ ਨੇ ਵੀ ਆਇਆ ਸੀਗਾ ਕਿ ਨਹੀਂ ਆਇਆ। ਜੀ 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 ਸੋ ਬਿਲਕੁਲ ਸੁਪਨੇ ਦੇ ਨਾਲ ਅਨੇਕਾਂ ਵਹਿਮ ਨੇ, ਅਤੇ ਇੱਥੇ ਆਪਣਾ ਨਿੱਕਾ ਜਿਹਾ ਇੱਕ ਵੇਲਾ ਹੋ ਗਿਆ ਜੀ ਇੱਕ ਸੁਨੇਹੇ ਦਾ ਵੀ, ਇਸ ਤੋਂ ਠੀਕ ਬਾਅਦ ਮਿਲਦੇ ਹਾਂ ਜੀ। ਕਾਲ ਅਜੇ ਤੱਕ ਤਾਂ ਕੋਈ ਹੈ ਨਹੀਂ ਇੰਨਾ ਔਖਾ ਵਿਸ਼ਾ ਤਾਂ ਨਹੀਂ, ਵਿਸ਼ਾ ਤਾਂ ਬੜਾ ਦਿਲਚਸਪ ਆ, ਮੀਰੇ ਤੁਸੀਂ ਸਾਂਝ ਪਾਓਗੇ 9318000444 9318000444। ਪੁਰਾਣੇ ਕਾਨੂੰਨਾਂ ਅਧੀਨ ਕੁਝ ਅੰਤਰਰਾਸ਼ਟਰੀ ਕੰਪਨੀਆਂ ਆਸਟ੍ਰੇਲੀਆ ਵਿੱਚ ਟੈਕਸ ਦੇਣ ਤੋਂ ਭੱਜਣ ਲਈ ਕਈ ਤਰੀਕੇ ਵਰਤ ਸਕਦੀਆਂ ਹਨ। ਇਸੇ ਕਰਕੇ ਸਰਕਾਰ ਨੇ 1 ਜੁਲਾਈ 2017 ਤੋਂ ਨਵਾਂ ਮੁਨਾਫਾ ਮੁੜਵਾਉਣ ਵਾਲਾ ਟੈਕਸ ਲਾਗੂ ਕੀਤਾ ਹੈ ਤਾਂ ਜੋ ਵੱਡੀਆਂ ਅੰਤਰਰਾਸ਼ਟਰੀ ਕੰਪਨੀਆਂ ਜੋ ਅਣਘੋਸ਼ਿਤ ਮੁਨਾਫਿਆਂ ਨੂੰ ਬਾਹਰਲੇ ਦੇਸ਼ਾਂ ਨੂੰ ਲਿਜਾਂਦੀਆਂ ਹਨ ਨੂੰ ਸਜ਼ਾ ਵਜੋਂ 40% ਟੈਕਸ ਲਾਇਆ ਜਾ ਸਕਦਾ ਹੈ। ਇਸ ਦੇ ਨਤੀਜੇ ਵਜੋਂ ਹੁਣ ਇੱਥੇ ਜ਼ਿਆਦਾ ਪੂੰਜੀ ਲਗਾਈ ਜਾ ਰਹੀ ਹੈ ਜੋ ਆਸਟ੍ਰੇਲੀਆ ਦੇ ਭਾਈਚਾਰੇ ਅਤੇ ਆਰਥਿਕਤਾ ਦਾ ਫਾਇਦਾ ਕਰ ਰਹੀ ਹੈ, ਕਿਉਂਕਿ ਜੇਕਰ ਇਹ ਇੱਥੇ ਕਮਾਈ ਗਈ ਹੈ ਟੈਕਸ ਵੀ ਇੱਥੇ ਹੀ ਲੱਗਣਾ ਚਾਹੀਦਾ ਹੈ। ਨਵੇਂ ਕਾਰਪੋਰੇਟ ਟੈਕਸ ਦੇ ਕਾਨੂੰਨਾਂ ਬਾਰੇ ਹੋਰ ਪਤਾ ਕਰਨ ਲਈ fairtax.gov.au ਉੱਪਰ ਜਾਓ। ਆਸਟ੍ਰੇਲੀਆ ਦੀ ਸਰਕਾਰ ਕੈਨਬਰਾ ਵੱਲੋਂ ਅਧਿਕਾਰਤ ਸ਼ਮਸ਼ੇਰ ਕੈਂਸ ਦੁਆਰਾ ਬੋਲਿਆ ਗਿਆ। Stereo 974 sponsor. Have you ever laughed so hard you wet yourself? Do you leak? Do you burn? Do you strain? Are you in pain? Don't put up with it. Most cases can be cured. Call the National Continence Helpline on 1-800-333-0066 or visit continence.org.au. ਬਾਰਾਂ ਵੱਜ ਕੇ 45 ਮਿੰਟ ਦਾ ਸਮਾਂ ਹੋ ਚੁੱਕਿਆ ਜੀ। ਸੁਪਨਿਆਂ ਦੇ ਬਾਬਤ ਅਸੀਂ ਗੱਲਬਾਤ ਕਰ ਰਹੇ ਹਾਂ। ਸੁਪਨੇ ਜ਼ਿੰਦਗੀ ਦੇ ਵਿੱਚ ਅਹਿਮ ਹੁੰਦੇ ਆ, ਅਹਿਮ ਰੋਲ ਨਿਭਾਉਂਦੇ ਨੇ, ਪਰ ਸੁਪਨੇ ਕਈ ਵਾਰ ਬੜੇ ਅਜੀਬ ਵੀ ਹੁੰਦੇ ਆ, ਜਿਹਨਾਂ ਦਾ ਕੋਈ ਅਰਥ ਨਹੀਂ ਨਿਕਲਦਾ ਹੁੰਦਾ ਅਤੇ ਉਹਨਾਂ ਦਾ ਉਂਝ ਹੀ ਉਹ ਆ ਜਾਂਦੇ ਨੇ ਤੁਰੇ ਫਿਰਦੇ ਆਵਾਗਾਉਣੀ, ਪਰ ਕਈ ਸੁਪਨੇ ਬੜੇ ਬਲਵਾਨ ਹੁੰਦੇ ਆ, ਤੁਹਾਨੂੰ ਬੜੀ ਸ਼ਕਤੀ ਬਖਸ਼ਦੇ ਆ, ਕਿ ਬੜਾ ਹਾਸਾ ਤੁਹਾਨੂੰ ਦਿੰਦੇ ਆ, ਕੁਝ ਕੁ ਤੁਹਾਨੂੰ ਫਿਕਰ ਵੀ ਦਿੰਦੇ ਨੇ, ਅਲੱਗ ਅਲੱਗ ਉਹਨਾਂ ਦੀਆਂ ਤਰ੍ਹਾਂ ਹੁੰਦੀਆਂ ਨੇ। ਸੋ ਇੱਕ ਕਮੈਂਟ ਆਇਆ, ਉਹ ਮੈਂ ਪੜ੍ਹ ਲਾਂ ਜੀ, ਉਸ ਤੋਂ ਬਾਅਦ ਫਿਰ ਆਪਾਂ, ਮੈਂ ਇੱਕ ਸੁਪਨਿਆਂ ਦਾ ਕਹਿੰਦਾ ਭੰਡਾਰ ਆ, ਮੈਂ ਇਕੱਲਾ ਹੀ ਬੋਲ ਸਕਦਾ ਸੁਪਨੇ ਦੇ 40-45 ਮਿੰਟ ਇਕੱਲਾ ਹੀ ਬੋਲ ਸਕਦਾ ਗਾ। ਰਣਜੀਤ ਸਿੰਘ ਜੀ ਕਹਿੰਦੇ ਗੁਰਤੇਜ ਸਿੰਘ ਜੀ ਜੇ ਇੰਨੇ ਹੀ ਸੁਪਨੇ ਯਾਦ ਨੇ ਤਾਂ ਇੱਕ ਕਿਤਾਬ ਹੀ ਲਿਖ ਦਿਓ, ਅਸੀਂ ਪੜ੍ਹ ਲਵਾਂਗੇ। ਕੋਈ ਦੋ ਰਾਏ ਨਹੀਂ ਜੀ, ਕਿਤਾਬ ਲਿਖਣੀ ਔਖੀ ਗੱਲ ਆ ਬਹੁਤ, ਪਰ ਜੇਕਰ ਤੁਸੀਂ ਇਹ ਕੋਸ਼ਟ ਕਰੋ, ਜਿੱਦਾਂ ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਆ ਪਿੰਡਾਂ ਵਾਲੇ, ਕੋਸ਼ਟ ਕਰੋ ਤੁਸੀਂ, ਮੈਂ ਤਾਂ ਤੁਹਾਨੂੰ ਬੋਲ ਸਕਦਾ, ਤੁਸੀਂ ਬੈਠੇ ਲਿਖੀ ਜਾਇਓ। ਖੈਰ, ਸੋ ਮੈਂ ਇੱਕ ਹੋਰ ਸੁਪਨਾ ਸਾਂਝਾ ਕਰਦਾ ਜੀ। ਨਿੱਕੇ ਹੁੰਦੇ ਨੂੰ ਮੈਨੂੰ ਬਹੁਤ ਜ਼ਿਆਦਾ ਭੈੜੇ ਪਤਾ ਨਹੀਂ ਸੁਪਨੇ ਆਉਂਦੇ ਹੁੰਦੇ ਸੀ, ਅਤੇ ਫਿਰ ਸਾਡੀ ਭੈਣ, ਮੇਰੇ ਵੱਡੇ ਭੈਣ, ਉਹਨਾਂ ਨੇ ਕਿਹਾ, ਕਹਿਣਾ ਕਿ ਤੂੰ ਪਾਠ ਯਾਦ ਕਰ 16 ਸਾਹਿਬ ਦਾ, ਹੈ ਨਾ। ਸੋ 16 ਸਾਹਿਬ ਦਾ ਤੂੰ ਪਾਠ ਯਾਦ ਕਰ, ਵੀ ਤੁਹਾਨੂੰ ਵਧੀਆ ਸੁਪਨੇ ਆਇਆ ਕਰਨਗੇ। ਹਾਂਜੀ ਹਾਂ, ਸੁਪਨੇ ਨਹੀਂ ਸੀ ਮੈਨੂੰ ਆਉਣ ਹਟੇ, ਅਤੇ ਪਰ ਇਹ ਭੈਣ ਦੀ ਕਹੀ ਮੈਂ ਮੰਨ ਕੇ, ਹੈ ਨਾ, ਯਾਦ ਕਰ ਲਿਆ 16 ਸਾਹਿਬ ਦਾ ਪਾਠ, ਅਤੇ ਮੈਂ ਉਹ ਕਰਨ ਲੱਗ ਗਿਆ। ਅਤੇ ਇਹ ਮਤਲਬ ਸ਼ਰਤੀ ਆ, ਮੈਂ ਕਹਿ ਸਕਦਾ ਚੀਜ਼ ਮੈਂ ਤਾਂ ਆਪਣੇ 'ਤੇ ਅਪਣਾਈ ਹੈ, ਕੋਈ ਇਹਨੂੰ ਮੰਨੇ ਜਾਂ ਨਾ ਮੰਨੇ, ਤੁਸੀਂ ਜਿਸ ਦਿਨ 16 ਸਾਹਿਬ ਦਾ ਪਾਠ ਕਰਕੇ ਪ੍ਰੋਪਰ ਸੋਨੇ ਹੋ, ਹੈ ਨਾ, ਅਤੇ ਜਾਂ ਉਦੋਂ ਦੀ ਮੇਰੀ ਜਿਹੜਾ ਐਕਸਪੀਰੀਅੰਸ ਆ, ਕਦੇ ਵੀ ਤੁਹਾਨੂੰ ਕੋਈ ਮਾੜਾ ਖਿਆਲ ਨਹੀਂ ਆਉਂਦਾ, ਕੋਈ ਮਾੜਾ ਖਿਆਲ ਤੱਕ ਵੀ ਨਹੀਂ ਰਾਤ ਨੂੰ ਆਉਂਦਾ, ਅਤੇ ਬੜੀ ਤੁਹਾਨੂੰ ਆਰਾਮਦਾਇਕ ਇੱਕ ਨੀਂਦ ਆਉਂਦੀ ਆ। ਸੋ ਉਹ ਮੇਰਾ ਫਾਰਮੂਲਾ ਬੜਾ ਉਹ ਵਧੀਆ ਚੱਲਿਆ, ਕਦੇ ਖੁੰਝ ਜਾਣਾ, ਹੈ ਨਾ, ਹਾਂਜੀ, ਪਤਾ ਨਹੀਂ ਤਾਂ ਮਨ ਨੇ ਪਹਿਲਾਂ ਹੀ ਮੰਨ ਲੈਣਾ, ਹੈ ਨਾ, ਹਾਂਜੀ, ਵੀ ਅੱਜ ਤੈਨੂੰ ਮਾੜਾ ਸੁਪਨਾ ਆਊਗਾ, ਹੈ ਨਾ, ਫਿਰ ਮੈਨੂੰ ਡੈਫੀਨੇਟਲੀ ਆਉਣਾ। ਅਤੇ ਇੱਕ ਵਾਰ ਮੈਂ ਅੱਧ ਪਛੱਧਾ ਜਾਂ ਨਿੱਕੇ ਹੁੰਦੇ ਬੱਚਿਆਂ ਨੂੰ ਨਹੀਂ, ਹੈ ਨਾ, ਕਈ ਵਾਰੀ ਪਤਾ ਹੁੰਦਾ ਕੁਛ, ਮੈਂ ਇਸ ਤਰ੍ਹਾਂ ਦਾ ਮਤਲਬ ਕਰ ਲਿਆ, ਹੈ ਨਾ, ਪੂਰਾ ਨਹੀਂ ਕਰ ਸਕਿਆ, ਅਤੇ ਉਸ ਦਿਨ ਮੈਨੂੰ ਫਿਰ ਬੜਾ ਅਜੀਬ ਜਿਹਾ ਸੁਪਨਾ ਆਇਆ, ਉਹਦੇ ਦੋਨੇ ਰੰਗ ਆਏ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਹਾਂਜੀ, ਸੋ ਸਾਡੇ ਘਰ ਦੇ ਸਾਹਮਣੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਗੁਰਦੁਆਰਾ ਸਾਹਿਬ ਆ, ਹੈ ਨਾ, ਅਤੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੌਦ ਹੁੰਦੇ ਸੀ, ਹੌਦ ਤੁਸੀਂ ਸਮਝਦੇ ਹੋ, ਹਾਂਜੀ, ਜਿੱਥੇ ਪਜਾ ਕੇ ਨਹਾਉਣੇ ਆ, ਅਤੇ ਅਸੀਂ ਗਰਮੀ ਦੇ ਵਿੱਚ ਨਹਾਉਣ ਚਲੇ ਜਾਣਾ, ਅਤੇ ਉੱਥੇ ਟੂਟੀਆਂ ਦੇ ਉੱਤੇ ਸਾਰਾ ਵਧੀਆ ਆਪਣਾ ਦੁਪਹਿਰਾ ਕੱਢਣਾ, ਹੈ ਨਾ, ਹਾਂਜੀ। ਅਤੇ ਮੈਨੂੰ ਰਾਤ ਨੂੰ ਸੁਪਨਾ ਆਇਆ ਵੀ ਮੇਰੇ ਨਾ, ਮੈਂ ਉੱਥੇ ਨਹਾ ਰਿਹਾ, ਅਤੇ ਉੱਥੇ ਮੈਨੂੰ ਕਿਸੇ ਨੇ ਆ ਕੇ ਆਖਿਆ ਵੀ ਮੈਨੂੰ ਪੰਡ ਚੁਕਾ, ਹੈ ਨਾ, ਹਾਂਜੀ। ਅਤੇ ਇਹ ਅਕਸਰ ਕਿਹਾ ਜਾਂਦਾ ਕਿ ਤੁਹਾਨੂੰ ਖੇਤਾਂ ਦੇ ਵਿੱਚ ਗਿਆ ਨੂੰ ਭੂਤ ਕਹਿੰਦੀ ਵੀ ਪੰਡ ਚੁਕਾ, ਅਤੇ ਉਹਦੇ ਪੈਰ ਪੁੱਠੇ ਹੁੰਦੇ ਆ, ਬਲਾ ਬਲਾ, ਬਹੁਤ ਬਹੁਤ ਸਾਰੀਆਂ ਗੱਲਾਂ ਨੇ, ਹੈ ਨਾ। ਅਤੇ ਉਹ ਪੰਡ ਚੁਕਾਉਣ ਦੀ ਜਿਹੜੀ ਗੱਲ, ਚਲੋ ਜੀ, ਮੈਂ ਉਸ ਪੰਡ ਨੂੰ ਜਦੋਂ ਚੁਕਾਉਣ ਲੱਗਿਆ ਅਤੇ ਮੈਨੂੰ ਪਤਾ ਲੱਗਿਆ ਵੀ ਇਹ, ਉਹਨੇ ਕਿਹਾ ਕਿ
ਮੈਂ ਤਾਂ ਭੂਤਿਆਂ ਜਿੰਨਾ ਸਲੇਡਾ ਵਟ ਐਵਰ ਹੈ ਨਾ, ਹਾਂਜੀ, ਅਤੇ ਮੈਂ ਉਹਨੂੰ ਕਿਹਾ ਵੀ ਖੜ ਜਾ ਫਿਰ ਵੀ ਮੈਂ ਤੈਨੂੰ ਦਿੰਦਾ ਮੱਤ ਹੈ ਨਾ। ਉਹ ਮੈਂ ਉਹਦੀ ਭਰੀ ਦੇ ਵਿੱਚੋਂ ਇੱਕ ਡੰਡਾ ਕੱਢਿਆ ਹੈ ਨਾ, ਹਾਂਜੀ, ਅਤੇ ਉਹ ਮੈਂ ਮਤਲਬ ਬੋਲੇ ਸੌ ਨਿਹਾਲ ਦਾ ਜਕਾਰਾ ਬੁਲਾਇਆ ਪੂਰੀ ਜ਼ੋਰ ਦੀ, ਬੋਲੇ ਸੌ ਨਿਹਾਲ ਹੈ ਨਾ। ਅਤੇ ਮੈਂ ਜਦੋਂ ਉੱਠ ਕੇ ਖੜਾ ਹੋਇਆ ਹੈ ਨਾ ਵੀ ਸੁਪਨੇ ਦਾ ਟੁੱਟ ਗਿਆ ਮੇਰਾ, ਹਾਂਜੀ, ਅਤੇ ਮਤਲਬ ਮੈਂ ਉੱਠੇ ਸਤਿ ਸ਼੍ਰੀ ਅਕਾਲ, ਮੈਨੂੰ ਸਤਿ ਸ਼੍ਰੀ ਅਕਾਲ ਮੈਨੂੰ ਫਿਜ਼ੀਕਲੀ ਯਾਦ ਆਈ, ਮੈਂ ਕਈ ਉੱਠ ਕੇ ਗਈ, ਜਿਸ ਤਰ੍ਹਾਂ ਬੰਦਾ ਨੀਂਦ ਦੇ ਵਿੱਚ ਬੋਲਦਾ ਹੁੰਦਾ ਕਈ ਵਾਰ, ਬੰਦਾ ਸੁਪਨੇ ਦੇ ਵਿੱਚ ਚੱਲ ਰਿਹਾ ਹੁੰਦਾ ਨਾ ਉਹ ਕੰਮ ਕਰਦਾ ਉੱਠ ਕੇ, ਤੇ ਉਹ ਮਤਲਬ ਉਹ ਚੀਜ਼ ਮੈਨੂੰ ਲੱਗੀ ਮੈਂ ਬਹੁਤ ਵੱਡੀ ਜੰਗ ਜਿੱਤਿਆ ਹੈ ਨਾ। ਹਾਂਜੀ, ਉਹਦਾ ਨੂੰ ਬੜਾ ਉਹਨੇ ਕੰਫੀਡੈਂਟ ਕੀਤਾ, ਕੰਫੀਡੈਂਟ ਇੱਕ ਤਾਂ ਇਹ ਕੀਤਾ ਵੀ ਜਿਹੜੀਆਂ ਭੂਤਾਂ ਪ੍ਰੇਤਾਂ ਆ ਕੁਛ ਨਹੀਂ, ਕੋਈ ਚੀਜ਼ ਹੁੰਦੀਆਂ ਨਹੀਂ, ਹੁੰਦੀਆਂ ਤੇ ਸਾਡੇ ਤੇ ਇਹਦਾ ਕੋਈ ਅਸਰ ਨਹੀਂ ਹੈ। ਜਿੱਦਾਂ ਗੁਰੂ ਅਮਰਦਾਸ ਪਾਤਸ਼ਾਹ ਨੇ ਆਖੇ ਭਾਈ ਜਪਜੀ ਸਾਹਿਬ ਪੜ੍ਹੋ, ਜਪਜੀ ਸਾਹਿਬ ਪੜ੍ਹਨ ਵਾਲੇ ਤਾਂ ਸਭ ਪੈਰਾਂ 'ਚ ਡਿੱਗਦੀਆਂ ਹੈ ਨਾ, ਵੀ ਤੁਸੀਂ ਗੁਰਬਾਣ ਹੀ ਰਹਿ ਕਰੋ, ਵਿਕਾਰ ਹੀ ਹੈ ਭੂਤ ਪ੍ਰੇਤ ਵੀ, ਤੁਹਾਡੇ ਮਨ ਨੇ ਜਦੋਂ ਮਨ ਲਏ ਡਰ ਗਏ ਤੁਸੀਂ ਫਿਰ ਸਾਰੇ ਹੀ ਆ ਤੁਹਾਡੇ ਦਿੱਤੇ ਆ ਜਾਂਦੇ ਹੈ ਨਾ। ਸੋ ਇਹ ਮੈਨੂੰ ਬੜਾ ਸੁਪਨਾ ਯਾਦ ਰਿਹਾ ਅਤੇ ਮੈਂ ਬੜਾ ਹੱਸਿਆ ਫਿਰ ਉਹ ਸਵੇਰੇ ਸਵੇਰੇ ਉੱਠ ਕੇ ਹੱਸਿਆ ਨਾ, ਹੱਸਣਾ ਵੀ ਤੁਸੀਂ ਚੰਗੀ ਗੱਲ 'ਤੇ ਵੀ ਧਾਰਮਿਕ ਗੱਲ ਦੇ ਉੱਤੇ, ਉਹ ਮੈਨੂੰ ਬੜਾ ਹੁਣ ਉਹ ਸੁਪਨਾ ਮੇਰੇ ਕਹਾਣੀ ਵਾਂਗੂ ਯਾਦ ਹੋਇਆ ਪਿਆ। ਚਲੋ ਆਪਾਂ ਕਾਲਰ ਲੈ ਲਈਏ ਇੱਕ, ਸੋ ਕਾਲਰ, ਹਾਂਜੀ, ਨਹੀਂ ਮੇਰਾ ਲਾਈਨ ਉਹ ਛੱਡ ਗਏ ਨੇ ਜੀ, ਦੁਬਾਰਾ ਤੁਸੀਂ ਟਰਾਈ ਕਰ ਲੈਣਾ 9318044443, 9318044443। ਕੁਝ ਜਿਹੜੇ ਸਾਨੂੰ ਫੇਸਬੁੱਕ ਹੀ ਸੁਨੇਹ ਆਏ ਨੇ ਉਹ ਵੀ ਅਸੀਂ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਜਗਸੀਰ ਸਿੰਘ ਨੇ ਲਿਖਿਆ ਜੀ, ਸਤਿ ਸ਼੍ਰੀ ਅਕਾਲ ਵਾਲੀ ਨੇ ਜੀ, ਅਜੇ ਕੋਈ ਸੁਨੇਹਾ ਕਿਸੇ ਨੇ ਠੋਸ ਰੂਪ ਦੇ ਵਿੱਚ ਇੱਕ ਦੋ ਹੀ ਭੇਜੇ ਸੀ ਉਹ ਅਸੀਂ ਸਾਂਝੇ ਕਰ ਦਿੱਤੇ ਨੇ। ਸੁਪਨੇ ਵੱਡੇ ਹੁੰਦੇ ਨੇ ਜੀ, ਲਿਖਣ ਲੱਗਿਆਂ ਫਿਰ ਸਮਾਂ ਲੱਗਦਾ ਜੀ। ਹਾਂ ਬਿਲਕੁਲ, ਇੱਕ ਸਾਡੇ ਹੋਰ ਮੁੰਡਾ ਹੁੰਦਾ ਸੀ ਉਹ ਨਾਲ ਪੜ੍ਹਦਾ ਹੁੰਦਾ ਸੀ, ਅਤੇ ਉਹਨੇ ਹਾਂ ਮੈਨੂੰ ਬੰਦਾ ਜਿਹੜਾ ਵੀ ਆਪਣੇ ਸੁਪਨੇ ਦੀ ਵਰਾਇਟੀ ਦੱਸੇ ਨਾ ਮੈਨੂੰ ਕੋਈ ਨਾ ਕੋਈ ਸੁਪਨਾ ਉਹਦੇ ਨਾਲ ਦਾ ਆਇਆ ਹੀ ਹੁੰਦਾ ਹੈ ਨਾ। ਅਤੇ ਉਹਨੇ ਦੱਸਿਆ ਕਿ ਮੈਨੂੰ ਉਹਨੂੰ ਨਾ ਸੁਪਨੇ ਦੇ ਵਿੱਚ ਮਤਲਬ ਉੱਡਣ ਦੀ ਕੋਈ ਸ਼ਕਤੀ ਮਿਲ ਜਾਂਦੀ ਹੁੰਦੀ ਸੀ। ਉਹ ਕਹਿੰਦਾ ਵੀ ਸੁਪਨੇ ਦੇ ਵਿੱਚ ਅਸੀਂ ਉੱਡਦੇ ਹੀ ਜਾਣਾ ਹੈ ਨਾ, ਉੱਡਦੇ ਹੀ ਜਾਣਾ, ਉੱਡਦੇ ਹੀ ਜਾਣਾ, ਬਹੁਤ ਸਾਰੇ ਪਿੰਡ ਗਾਹ ਆਉਣੇ ਹੈ ਨਾ। ਹਾਂਜੀ, ਅਤੇ ਕਹਿੰਦਾ ਵੀ ਫਿਰ ਪਤਾ ਲੱਗਣਾ ਵੀ ਆਹ ਕੀ ਕਰੀ ਜਾਂਦੇ ਹੈ ਨਾ, ਅਤੇ ਕਹਿੰਦਾ ਫਿਰ ਸੁਪਨਾ ਟੁੱਟ ਜਾਣਾ। ਹਾਂਜੀ, ਸੋ ਮੈਂ ਹਮੇਸ਼ਾ ਜਦੋਂ ਕੋਈ ਗੱਲ ਚੱਲਦੀ ਮੈਂ ਦੱਸ ਦਿੰਦਾ ਵੀ ਯਾਰ ਇੱਦਾਂ ਦਾ ਤਾਂ ਮੈਨੂੰ ਵੀ ਆਇਆ ਸੀ। ਸੁਪਨੇ 'ਚ ਮੇਰੇ ਨਾਲ ਇਹ ਚੀਜ਼ ਵੀ ਬੜੀ ਵਾਰ ਹੋਈ ਹੈ ਕਿ ਸੁਪਨਾ ਦੇਖਦੇ ਦੇਖਦੇ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਜਿਹੜੀ ਜਿਹੜੀ ਮੈਨੂੰ ਡਰ ਲੱਗਦਾ। ਅੱਛਾ ਜੀ, ਪਰ ਮੈਂ ਮੇਰਾ ਮਨ ਕਿਧਰੇ ਨਾ ਕਿਧਰੇ ਇਹ ਚੀਜ਼ ਕਹਿੰਦਾ ਵੀ ਦੇਖੀ ਚੱਲੇ ਸੁਪਨਾ ਹੈ। ਇਹ ਇਹ ਚੀਜ਼ ਐਗਜੈਕਟਲੀ ਮੇਰੇ ਨਾਲ ਹੁੰਦੀ ਹੈ ਅਤੇ ਮੈਨੂੰ ਕੋਈ ਬੰਦਾ ਅੱਜ ਤੱਕ ਮਿਲਿਆ ਨਹੀਂ ਸੀ ਜਿਹੜਾ ਇਹ ਚੀਜ਼ ਮੰਨ ਸਕੇ। ਨਹੀਂ, ਮੇਰੇ ਨਾਲ ਇਹ ਚੀਜ਼ ਹੁੰਦੀ ਹੈ ਕਿ ਮੇਰਾ ਦਿਮਾਗ ਸੁੱਤੇ ਸੁੱਤੇ ਵੀ ਇਹ ਚੀਜ਼ ਕਹਿ ਦਿੰਦਾ ਜੀ ਕਿ ਦੇਖੀ ਚੱਲ, ਇਹ ਸੁਪਨਾ ਕੋਈ ਚੱਕਰ ਨਹੀਂ, ਸੁਪਨਾ ਪੂਰਾ ਕਰ ਆਪਣਾ, ਦੇਖ ਕਿੱਥੇ ਤੱਕ ਜਾਂਦਾ। ਇਹ ਐਕਸਪੀਰੀਅੰਸ ਮੈਂ ਵੀ ਸਾਂਝਾ ਕਰਦਾ। ਕੌਣ ਸਾਹਿਬ ਬੋਲ ਰਹੇ ਹੋ ਜੀ ਜੀਓ ਨੂੰ? ਹੈਲੋ, ਨਹੀਂ ਲਾਈਨ ਉਹਨਾਂ ਦੀ ਡਰੋਪ ਹੋ ਗਈ ਜੀ, ਲੱਗਦਾ ਕੋਈ ਸ਼ਾਇਦ ਖਰਾਬੀ ਹੈ ਲਾਈਨ ਦੇ ਵਿੱਚ। ਸੁਮਨਦੀਪ ਸਿੰਘ ਜੀ, ਇਹ ਜਿਹੜਾ ਤੁਸੀਂ ਤਜਰਬਾ ਦੱਸਿਆ ਨਾ, ਬਹੁਤ ਬੰਦਿਆਂ ਨੇ ਮੈਂ ਕਿਹਾ ਉਹਨਾਂ ਦੇ ਵਿੱਚ ਬਹੁਤ ਹੀ ਕੋਈ ਘੱਟ ਹੋਣਗੇ ਜਿਨ੍ਹਾਂ ਨੇ ਇਹ ਚੀਜ਼ ਮੰਨੀ ਹੋਵੇ ਕਿ ਉਹਨਾਂ ਦਾ ਵੀ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੁਪਨਾ ਜਿਹੜਾ ਆ ਰਿਹਾ ਹੈਗਾ ਕਿ ਇਹ ਸੁਪਨਾ ਹੀ ਹੈ। ਹਾਂਜੀ, ਕਾਲਰ ਅਸੀਂ ਅਗਲੇ ਲੈਂਦੇ ਹਾਂ ਜੀ। ਹੈਲੋ ਭਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਪਰਸਪ੍ਰੀਤ ਸਿੰਘ ਬੋਲ ਰਿਹਾ ਜੀ। ਜੀ ਪਰਸਪ੍ਰੀਤ ਸਿੰਘ ਜੀ, ਭਾਈ ਜੀ ਮੇਰੀ ਕੋਈ ਖਾਸ ਸੁਪਨਿਆਂ ਨਾਲ ਕੋਈ ਲਗਾ ਤਾਂ ਨਹੀਂ ਰਿਹਾ। ਹਾਂਜੀ, ਪਰ ਪੰਜਾਬ ਤੋਂ ਮੈਲਬਨ ਆਏ, ਇੱਥੇ 2 ਸਾਲਾਂ ਬਾਅਦ ਟੈਕਸੀ ਸ਼ੁਰੂ ਕੀਤੀ ਹੈ ਨਾ। ਅੱਛਾ ਜੀ, ਤੇ ਭਾਈ ਟੈਕਸੀ ਸ਼ੁਰੂ ਕਰਦੇ ਹੋਏ ਅਜੇ 15-20 ਦਿਨ ਵਾਲਾ ਚਾਰ ਨਵਾਂ ਨਵਾਂ ਹੈ ਨਾ। ਹਾਂਜੀ, ਉਹ ਬਰਕਰਾਰ ਰਹਿੰਦਾ 15-20 ਦਿਨ ਹੈ ਨਾ। ਹਾਂਜੀ ਭਾਈ, ਰਾਤ ਨੂੰ ਸੁਪਨਾ ਆਉਣਾ ਵੀ ਰਿਮੋਟ ਵੱਜ ਗਿਆ, ਟੋਂ ਦੀ ਵੱਜ ਗਿਆ ਜੀ। ਭਾਈ ਉਹ ਰਿਮੋਟ ਨੇ ਬਹੁਤ ਵਾਰ ਉਠਾਇਆ ਜੀ, ਤੇ ਹੱਥ ਫੇਰ ਉਹੀ ਆਦਤ ਹੁੰਦੀ ਸੀਗੀ ਵੀ ਸਰਾਣੇ ਦੇ ਨਾਲ ਰਿਮੋਟ ਰੱਖ ਕੇ ਪੈ ਜਾਣਾ ਹੈ ਨਾ ਜੀ, ਤੇ ਹੱਥ ਸਰਾਣੇ ਵੱਲ ਨੂੰ ਚੱਲੇ ਜਾਣਾ, ਪਰ ਰਿਮੋਟ ਲੱਭਣਾ ਨੀ, ਤੇ ਤਦ ਜਾ ਖੁਸ਼ ਜਾਂਦੀ ਸੀਗੀ ਚੰਗੀ ਤਰ੍ਹਾਂ ਜੀ। ਤੇ ਦੂਜੀ ਵਾਰੀ ਬਚਪਨ ਦੀ ਗੱਲ ਸੁਪਨਿਆਂ ਦੀ ਇਹ ਸੀਗੀ ਕਿ ਮੈਂ ਉਚਾਈ ਤੋਂ ਡਿੱਗ ਆਉਂਦਾ ਸੀਗਾ ਜੀ, ਉਹਨੇ ਵੀ ਜਗਾ ਦੇਣਾ, ਤੇ ਉਹ ਪਤਾ ਨੀ ਕੋਇਨਸੀਡੈਂਸ ਹੀ ਕਰ ਲਈ, ਮੈਨੂੰ ਹੁਣ ਵੀ ਵੱਡੀਆਂ ਬਿਲਡਿੰਗਾਂ ਉਚਾਈ ਤੋਂ ਡਰ ਜ਼ਰੂਰ ਲੱਗਦਾ ਆ ਜੀ। ਹਾਂਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ ਭਾਰਤ ਸਿੰਘ। ਸੋ ਮੈਂ ਹੁਣ ਡਰਾਈਵਿੰਗ ਦੇ ਨਾਲ ਵੀ ਦੱਸਦਾ ਇੱਕ ਆਪਣਾ ਸੁਪਨਾ ਜੀ, ਜਦੋਂ ਆਏ ਹਾਂ ਤੁਹਾਨੂੰ ਪਤਾ ਵੀ ਆਪਣੇ ਕੁਝ ਕਿਸ ਤਰ੍ਹਾਂ ਦੇ ਕੰਮ ਹੁੰਦੇ ਆ, ਕੋਈ ਜਿੱਥੇ
ਕਾਰ ਵਾਸ਼ ਤੇ ਲੱਭ ਗਿਆ ਉੱਥੇ ਚਲੇ ਗਏ ਹਨ ਹਾਂਜੀ ਪੀਜ਼ਾ ਡਿਲੀਵਰੀ ਦਾ ਜਾਂ ਉਹ ਕੋਈ ਆਮ ਨਿੱਕਾ ਮੋਟਾ ਕੰਮ ਤੇ ਕੰਮ ਕੋਈ ਨਿੱਕਾ ਮੋਟਾ ਨਹੀਂ ਹੁੰਦਾ ਕੰਮ ਆਪਾਂ ਕਦੀ ਕੀ ਤਨਖਾਹ ਥੋੜ੍ਹੀ ਵਾਲੇ ਦੇ ਨਾਲ ਆਪਾਂ ਬੜਾ ਇੱਕ ਮੋਟੀ ਇੱਕ ਬੜੀ ਤੀਣੀ ਤੀਣੀ ਜੀ ਕਹਿ ਦਿੰਦੇ ਆ ਵੀ ਬੜੀ ਬਰੀਕ ਤਨਖਾਹ ਹੈ ਨਾ ਅਤੇ ਮੋਟੀ ਤਨਖਾਹ ਇਹਦੇ ਨਾਲ ਕੰਮਾਂ ਨੂੰ ਕਈ ਵਾਰੀ ਪਹੁੰਚ ਲਿਆ ਜਾਂਦਾ ਸੋ ਮੈਂ ਪੀਜ਼ਾ ਡਿਲੀਵਰੀ ਦੀ ਦਾ ਕੰਮ ਮਿਲ ਗਿਆ ਜੀ ਹਾਂਜੀ ਅਤੇ ਤੁਹਾਡਾ ਫੋਨ ਸਹੀ ਕਰ ਦਿਉ ਹਾਂਜੀ ਅਤੇ ਪੀਜ਼ਾ ਡਿਲੀਵਰੀ ਦਾ ਜਿਹੜਾ ਕੰਮ ਮਿਲ ਗਿਆ ਸੋ ਪੀਜ਼ਾ ਡਿਲੀਵਰੀ ਦੇ ਉੱਤੇ ਹੁੰਦਾ ਸੀ ਕੰਮ ਤੋਂ ਪਹਿਲਾਂ ਜਾ ਕੇ ਉੱਥੇ ਜਾ ਕੇ ਬੈਠੀ ਠੀਕ ਹੈ ਸੋ ਕੰਮ ਤੋਂ ਪਹਿਲਾਂ ਜਾਣ ਦੇ ਬੈਠਣ ਨੇ ਕਈ ਵਾਰੀ ਅਸੀਂ ਹੁੰਦਾ ਸੀ ਕੰਮ ਤੋਂ ਕੱਢਣਾ ਦੇਣਾ ਇਸ ਲਈ ਸਹੀ ਸਮੇਂ ਦੇ ਉੱਤੇ ਪਹੁੰਚੀਏ ਤੋ ਪਹਿਲਾਂ ਜਾ ਕੇ ਬੈਠ ਜਾਣਾ ਅਤੇ ਕਈ ਵਾਰੀ ਨੀਂਦ ਆਉਣੀ ਅਤੇ ਸੌਂ ਜਾਣਾ ਹੈ ਨਾ ਹਾਂਜੀ ਅਤੇ ਉੱਥੇ ਅਲਾਰਮ ਲਾ ਕੇ ਵੀ ਇੰਨੇ ਟਾਈਮ 'ਤੇ ਉੱਠ ਖੜਾਂਗੇ ਠੀਕ ਹੈ ਮੈਂ ਗਿਆ ਜੀ ਮੈਂ ਇੱਧਰ ਕਰ ਦਿੰਦਾ ਸੀ ਆਪਣੇ ਸਬਾਰਬੇ ਆ ਡੌਨਕਾਸਟਰ ਹਾਂਜੀ ਹੈ ਨਾ ਅਤੇ ਉਹ ਡੌਨਕਾਸਟਰ ਮੈਂ ਗਿਆ ਉੱਥੇ ਉੱਥੇ ਪਾਰਕਿੰਗ ਹੁੰਦੀ ਉਹਦੇ ਵਿੱਚ ਲਾ ਕੇ ਮੈਂ ਸੌਂ ਗਿਆ ਗੱਡੀ ਠੀਕ ਹੈ ਅਤੇ ਜਦੋਂ ਸੌਂ ਗਿਆ ਅਤੇ ਉਸ ਸੁਪਨੇ ਦੇ ਵਿੱਚ ਵੀ ਮੈਂ ਕਿਤੇ ਡਰਾਈਵ ਕਰੀ ਜਾਂਦਾ ਹੈ ਨਾ ਗੱਡੀ ਠੀਕ ਹੈ ਅਤੇ ਉਹ ਜਦੋਂ ਮੈਂ ਉੱਠਿਆ ਹੈ ਨਾ ਹਾਂਜੀ ਅਤੇ ਮੈਂ ਪੂਰਾ ਜ਼ੋਰ ਦੀ ਬ੍ਰੇਕਾਂ ਦੇ ਉੱਤੇ ਪੈਰ ਦੱਬੇ ਹੋਏ ਹੈ ਨਾ ਵੀ ਪੂਰੀ ਗੱਡੀ ਰੋਕਣ ਦੀ ਕੋਸ਼ਿਸ਼ ਕਰਾਂ ਮੈਂ ਉੱਠ ਵੀ ਖੜਿਆ ਸੋ ਮੈਨੂੰ ਇਹ ਨਾ ਪਤਾ ਲੱਗੇ ਮੈਂ ਬੈਠਾ ਕਿਤੇ ਆਉਣ ਹੈ ਨਾ ਉਹ ਤੁਹਾਡੇ ਜਿਹੜੇ ਸੈਂਸਰ ਆ ਥੋੜ੍ਹੇ ਕਈ ਵਾਰੀ ਢਿੱਲੇ ਹੋ ਜਾਂਦੇ ਉਹ ਇਕੱਠੇ ਹੋਣ ਨੂੰ ਬਹੁਤ ਟਾਈਮ ਲੱਗਿਆ ਉਹ ਹੈ ਨਾ ਅਤੇ ਮੈਨੂੰ ਲੱਗੇ ਵੀ ਮੈਂ ਫ੍ਰੀਵੇ 'ਤੇ ਸੁੱਤਾ ਪਿਆ ਮੈਂ ਪੂਰੀ ਜ਼ੋਰ ਦੀ ਬ੍ਰੇਕ ਲਾਉਣ ਦੀ ਕੋਸ਼ਿਸ਼ ਕਰਾਂ ਖੜ੍ਹੀ ਗੱਡੀ ਨੇ ਹੁਣ ਕੀ ਬ੍ਰੇਕ ਜਾਂ ਕੁਛ ਵੀ ਨਹੀਂ ਸੁਣਾ ਹੈ ਨਾ ਚਾਬੀ ਮੈਂ ਕੱਢ ਕੇ ਹਮੇਸ਼ਾ ਜੇਬ 'ਚ ਪਾ ਲੈਂਦਾ ਹੁੰਦਾ ਵੀ ਤੁਹਾਡੇ ਤੋਂ ਕਈ ਵਾਰੀ ਸਰਫ ਵੱਜ ਜਾਂਦੀ ਹੈ ਇਸ ਤਰ੍ਹਾਂ ਟੈਕਸੀ ਵਾਲੇ ਵੀਰ ਤੋਂ ਹੋਇਆ ਸੀਗਾ ਏਅਰਪੋਰਟ ਦੇ ਉੱਤੇ ਠੀਕ ਹੈ ਉਹ ਕਿਸੇ ਨੇ ਹਾਰਨ ਮਾਰਿਆ ਪਿੱਛੋਂ ਸੈਲਫ ਮਾਰਤੀ ਸਿੱਧੀ ਜਿੱਥੇ ਬੈਂਚ 'ਤੇ ਲੱਗ ਜਾਂਦਾ ਫੜਕ ਹੈ ਨਾ ਅਤੇ ਚਲੋ ਜੀ ਉਹ ਮੈਨੂੰ ਬੜੀ ਚੀਜ਼ ਅਜੀਬ ਜਾਪੀ ਪਰ ਉਸ ਤੋਂ ਬਾਅਦ ਉਸ ਤਰ੍ਹਾਂ ਦਾ ਕੋਈ ਆਪਾਂ ਕਹਿੰਦੇ ਕਿ ਸੁਪਨਾ ਨਹੀਂ ਆਇਆ ਇੱਕ ਸਾਡਾ ਹੋਰ ਮਿੱਤਰ ਸੀ ਉਹ ਵੀ ਟੈਕਸੀ ਚਲਾਉਂਦਾ ਹੁੰਦਾ ਸੀ ਉਹ ਕਹਿੰਦਾ ਮੈਂ ਯਾਰ ਮਨੈਸ਼ ਫਿਰ ਵੀ ਤਾਂ ਇੰਨਾ ਰਹਿਣਾ ਨਾ ਮਨੈਸ਼ ਫਿਰ ਵੀ ਤਾਂ ਇੰਨਾ ਰਹਿਣਾ ਕਹਿੰਦਾ ਵੀ ਮੈਂ ਮੈਨੂੰ ਇੱਕ ਵਾਰੀ ਕਹਿਣਾ ਸੁਪਨਾ ਆਇਆ ਜੀ ਮੈਂ ਮਨੈਸ਼ ਫਿਰ ਵੀ ਤਾਂ ਘੜੂਕਾ ਭਜਾਈ ਜਾਂਦਾ ਉਹਦੀ ਗੱਲ ਨੇ ਮੈਨੂੰ ਬਹੁਤ ਜ਼ਿਆਦਾ ਹਸਾਇਆ ਤੁਸੀਂ ਇਮੈਜਿਨ ਕਰੋ ਕਿ ਮਨੈਸ਼ ਫਿਰ ਵੀ ਤਾਂ ਘੜੂਕਾ ਕਿਸ ਤਰ੍ਹਾਂ ਲੱਗੂਗਾ ਪੀਟਰ ਇੰਜਨ ਵਾਲਾ ਰੇੜਾ ਜਿਹੜਾ ਉਹ ਉੱਥੇ ਕਿੱਦਾਂ ਭੱਜਿਆ ਜਾਂਦਾ ਹੋਵੇ ਇੱਕ ਸੁਪਨਿਆਂ ਦਾ ਇਹ ਵੀ ਚੀਜ਼ ਹੁੰਦੀ ਹੈ ਕਿ ਜਦੋਂ ਹਮੇਸ਼ਾ ਨਾ ਜਦੋਂ ਕਲਾਈਮੈਕਸ ਹੁੰਦਾ ਨਾ ਖਤਮ ਮਤਲਬ ਤੁਹਾਨੂੰ ਲੱਗਦਾ ਵੀ ਇੱਥੇ ਆ ਚੀਜ਼ ਹੋਣੀ ਆ ਇੰਜ ਹੋਏਗੀ ਕੁਛ ਤਮਾਸ਼ ਹੁੰਦਾ ਹਾਂਜੀ ਉਦੋਂ ਤੁਹਾਡਾ ਅਲਾਰਮ ਜ਼ਰੂਰ ਵੱਜਣਾ ਹੁੰਦਾ ਜੀ ਉਹ ਬੰਦਾ ਨਾ ਕਈ ਵਾਰ ਇਹ ਚੀਜ਼ ਸੋਚਦਾ ਵੀ ਅਲਾਰਮ ਬੰਦ ਕਰਕੇ ਦੁਬਾਰਾ ਸੌਂ ਕੇ ਦੇਖੀਏ ਕਿ ਸ਼ਾਇਦ ਪੂਰਾ ਹੋ ਹੀ ਜਾਏ ਵੀ ਅੱਗੇ ਹੁੰਦਾ ਕੀ ਆ ਜੀ ਬਿਲਕੁਲ ਤੁਹਾਡਾ ਸੁਪਨਾ ਕਦੀ ਦੁਬਾਰਾ ਸ਼ੁਰੂ ਹੋਇਆ ਇਹ ਮੈਂ ਕਹਿ ਸਕਦਾ ਕਿ ਮੈਨੂੰ ਤਾਂ ਸੁਪਨਿਆਂ ਦੇ ਤਾਂ ਇੰਨੀਆਂ ਵਰਾਇਟੀਜ਼ ਨੇ ਨਾ ਮੇਰੇ ਸੁਪਨੇ ਬਹੁਤ ਵਾਰੀ ਦੁਬਾਰੇ ਸ਼ੁਰੂ ਹੋਏ ਮੈਂ ਸੌਂ ਜਾਂਦਾ ਕਿਉਂਕਿ ਦੁਬਾਰੇ ਉਹ ਜੁੜ ਜਾਂਦੇ ਆ ਮੈਨੂੰ ਪੂਰੇ ਅਰਥ ਤਾਂ ਨੀ ਪਤਾ ਕਹਿ ਨਾਨਕ ਭਜ ਹਰ ਮਨ ਸੁਪਨੇ ਜਿਉਂ ਸੰਸਾਰ ਜਾਂ ਇਸ ਤਰ੍ਹਾਂ ਦਾ ਸ਼ਬਦ ਆਉਂਦਾ ਪੂਰਾ ਅਰਥ ਉਹਦਾ ਨਵੇਂ ਸ਼ਲੋਕ ਮਹਲੇ ਦੇ ਵਿੱਚ ਆਉਂਦਾ ਖੈਰ ਧੰਨਵਾਦ ਜੀ ਜਿਨ੍ਹਾਂ ਨੇ ਇਹਦੇ ਵਿੱਚ ਸਾਂਝ ਪਾਈ ਹੁਣ 12:57 ਮਿੰਟ ਦਾ ਸਮਾਂ ਹੋ ਚੁੱਕਿਆ ਹੈ ਦਿਓ ਇੱਥੇ ਮੈਨੂੰ ਅਤੇ ਮਨਦੀਪ ਸਿੰਘ ਨੂੰ ਆ ਗਿਆ ਮਨਦੀਪ ਸਿੰਘ ਹੋਰਾਂ ਨੇ ਇੱਛਾ ਰੱਖੀ ਸੀ ਕਿ ਉਹ ਅਜੇ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਇਸ ਲਈ ਮੈਂ ਕੈਮਰਾ ਉਹਨਾਂ ਦੇ ਵੱਲ ਨਹੀਂ ਘੁਮਾਇਆ ਸੋ ਸੁਪਨਿਆਂ ਦੇ ਵਿੱਚ ਸੁਪਨੇ ਤੁਸੀਂ ਲੈਂਦੇ ਰਹੋ ਸੁਪਨੇ ਵੀ ਸਿਹਤ ਲਈ ਬੜੇ ਚੰਗੇ ਨੇ ਸੁਪਨਾ ਤੁਹਾਨੂੰ ਪੰਜਾਬ ਦਾ ਜ਼ਰੂਰ ਆਉਂਦਾ ਹੋਵੇਗਾ ਕਾਲ ਕਰ ਰਹੀ ਹੈ ਪਰ ਅਸੀਂ ਨਹੀਂ ਲੈ ਸਕਦੇ ਕਿਉਂਕਿ ਤਕਰੀਬਨ ਸਾਡੇ ਕੋਲ ਸਿਰਫ 2.5 ਮਿੰਟ ਦਾ ਸਮਾਂ ਰਹਿ ਗਿਆ ਪੰਜਾਬ ਦਾ ਸੁਪਨਾ ਤੁਹਾਨੂੰ ਜ਼ਰੂਰ ਸਾਰਿਆਂ ਨੂੰ ਆਉਂਦਾ ਹੋਵੇਗਾ ਅਤੇ ਸ਼ਰੀਮਾਨ ਦਾ ਅਖੀਰ ਦੇ ਉੱਤੇ ਗੀਤ ਅਸੀਂ ਪਿੰਡ ਦੇ ਵੱਲ ਜਿਹੜਾ ਉਹਨਾਂ ਦੀ ਰੂਹ ਜਾਂਦੀ ਹੈ ਅਤੇ ਉਹ ਤੁਹਾਡੇ ਲਈ ਛੱਡ ਕੇ ਜਾ ਰਹੇ ਹਾਂ ਸੋ ਦਿਓ ਇੱਥੇ ਆ ਗਿਆ ਸਾਧ ਚੱਲਦੇ ਭਲੇ ਨਗਰੀ ਬਸਤੀ ਭਲੀ ਸਿੰਘ ਗੱਜਦੇ ਭਲੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਚਦੇ